नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। सुल्तानपुर लोधी के बेबी नानकी चौक में एक ट्रक और ट्रैक्टर में हुई भीषण टक्कर, ट्रैक्टर बुरी तरह से हुआ क्षतिग्रस्त। श्री शिव शक्ति माँ बंगलामुखी मंदिर दिदबाग नगर एक्सटेंशन जालंधर को चोर ने बनाया निशाना। 5 मिनट में 4 लाख की नकदी, 7 लाख के गहने चोरी कर हुआ फरार। अमृतसर की फ्रूट मार्केट में सरेआम गुंडागर्दी का हुआ नंगा नाच, लगभग 12 लोग हुए जख्मी। और अब हलचल विस्तार से। सुल्तानपुर लोधी की बिपिन नानकी चौक में एक ट्रक और ट्रैक्टर में भीषण टक्कर हो जाने का मामला सामने आया है। मिली जानकारी के मुताबिक ट्रक की ब्रेक फेल हो जाने के कारण ये हादसा घटित हुआ। इस दौरान ट्रैक्टर चालक ने छलांग लगाकर अपनी जान बचाई। गनीमत ये रही कि इस दौरान कोई जानी नुकसान नहीं हुआ, लेकिन ट्रैक्टर बुरी तरह से क्षतिग्रस्त हो गया। तो वही घटना की सूचना मिलते ही पुलिस मौके पर पहुंच गई और मामले की जाँच में जुट गई। ਟਰੱਕ ਵਾਲਾ ਰੋਂਗ ਸਾਈਡ ਆ ਕੇ ਮੂਹਰੇ ਟਰੱਕ ਮਾਰਿਆ ਗਿਆ ਟਰੈਕਟਰ ਦੇ। ਆਪਾਂ ਭਾਈ ਜਾ ਰਹੇ ਹਾਂ, ਦੋਈਆਂ ਤੋਂ ਆਏ ਹਾਂ ਜਾਣਾ ਕੁਟਰਾ ਕੁਟਰਾ ਮਿਲੀ ਚਕੰਦਰ ਭਾਈ। ਹਾਂਜੀ, ਨੁਕਸਾਨ ਭਾਜੀ ਟਰੈਕਟਰ ਸਾਰਾ ਇਕੱਠਾ ਹੋ ਗਿਆ ਵਾ, 1% ਵੀ ਟਰੱਕ ਵਾਲੇ ਦਾ ਭਾਜੀ। ਹਾਂਜੀ ਹਾਂਜੀ ਭਾਜੀ, 1% ਨੀ ਆ ਕੋਈ ਚੀਜ਼ ਇਹੋ ਜਿਹੀ ਰਹੀ ਆ, ਘੱਟੋ ਘੱਟ 6 ਲੱਖ ਦਾ। ਹਾਂਜੀ, ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ। ਕਾਰਨ ਟਰੱਕ ਦੀ ਬ੍ਰੇਕ ਫੇਲ ਹੋਣ ਕਾਰਨ ਹੋਇਆ। ਦਸ ਕੁ ਮਿੰਟ ਪਹਿਲੇ ਟਰੈਕਟਰ ਦਾ ਤੇ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ। ਅਸੀਂ ਗੋਂਦਾ ਸਾਹਿਬ ਦਾ ਪਿੰਡ ਆਪਣਾ, ਤੇ ਅਸੀਂ ਬੀਬੀ ਨਾਨਕੀ ਸੇਵਾ ਕਰਦੇ ਹਾਂ ਜੀ। ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਗ੍ਰਹਿ ਵਾਲੀ, ਅਸੀਂ ਉਹਨੂੰ ਵੇਖਣ ਡੇ ਹਾਂ, ਤੇ ਉਹ ਆਉਂਦਿਆਂ ਸਾਰੀ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ, ਤੇ ਮੁੰਡੇ ਨੇ ਦੌਦਾ ਛਾਲ ਮਾਰਤੀ ਹੈ। ਆਹੋ, ਤੇ ਟਰੱਕ ਜਿਹੜਾ, ਟਰੱਕ ਦੀ ਬ੍ਰੇਕ ਫੇਲ ਹੋ ਗਈ ਹੈ, ਨਾ ਫੇਲ ਹੁੰਦੀ ਫੇਰ ਭਾਵੇਂ ਬਚਾ ਹੋ ਜਾਂਦਾ। बंगला मुखी मंदिर दिलबाग नगर एक्सटेंशन में गत साई दाखिल हुए चोर ने 5 मिनट में 4 लाख रुपयों की नकदी व 7 लाख के गहनों पर हाथ साफ कर दिया। वे मंदिर के पुजारी व प्रबंधकों ने चोर को पकड़ने का प्रयास किया, लेकिन वह चकमा देकर भाग गया। तो वहीं चोरी की ये सारी घटना सीसीटीवी कैमरे में कैद हो गई। गौरतलब रहे कि चोरी करने वाले को पूरा भेद था, जिसके चलते वह मात्र 5 मिनट में चोरी करने में कामयाब हो गया। चोरी हाईटेक ढंग से हुई है। चोर को नकदी होने व गहनों के बारे में पता था, जिसके चलते वह सीधा तीसरी मंजिल पर गया और चोरी को अंजाम दिया। वे कैमरे में कैद हुए चोर के बारे में जानकारी जुटाने के लिए प्रबंधक कमेटी द्वारा अपने स्तर पर प्रयास किए जा रहे हैं। इस दौरान मंदिर के प्रधान प्रवीण कत्याल ने बताया कि मंगलवार होने के चलते वे मंदिर में रहने वाले बाबा जी के साथ हनुमान जी को
चोला चढ़ा रहे थे कि इस दौरान चोर ने मंदिर की तीसरी मंजिल पर जाकर सामान चुरा लिया। वही मंदिर में एक महिला ने चोर को देखा और शोर मचाया। इस पर मंदिर के पंडित अखिलेश मिश्रा व मंदिर के बाबा जी चोर के पीछे दौड़े, लेकिन चोर उनके हाथ नहीं लग सका। तो वही थाना बस्ती बाबा खेल के ASI सुरजीत सिंह ने मौके पर पहुंचकर बयान दर्ज कर आगे की कार्रवाई शुरू कर दी है। जालंधर से हलचल के लिए कैमरामैन जगमोहन की रिपोर्ट। ग्रोवर क्लब में बेचना आप 4 बजे मैं ते बाबा जी संदूर लाते पे सी, संदूर ला के बस भांडे धो के अंदर गए हैं। बाहरों की उपर बाबा जी के कमरे तीजी मंजिल से रहा बाबा जी ने अलमारी तोड़ी है, अलमारी तोड़ के गहने से बिचों पैसे पुए लै गया। 5-7 लाख रुपये का नुकसान करके गहने से 10-12 तोले, तो नवे नोट से 50 100 दियाँ तत्तियाँ। माँ लक्ष्मी माता जी का फंक्शन किया, सारे नवे नवे नोटा दी अपना लड़ियाँ लाइया, जो सारा ही लै गया। ਤੇ ਸਾਡੇ ਰਿਪੋਰਟ ਵਾਇਰਲ ਹੋਈ ਤੁਸੀਂ ਥਾਣੇ? ਹਾਂਜੀ ਆਏ ਨੇ ਜੀ, ਹਾਂਜੀ ਰਿਪੋਰਟ ਲਿਖਾਈ ਹੈ, ਹੁਣ ਆਏ ਨੇ ਜੀ। ਤੇ ਕਿੰਨੇ ਟਾਈਮ ਚੋਰੀ ਹੋਈ, ਕਿੰਨੇ ਵਜੇ? ਹੋਈ ਜੀ 4:15-4:20 ਤੇ ਹੋਈ ਭਾਜੀ। ਸਰ ਟਾਈਮ ਤਾਂ ਹੁਣ 6:30 ਹੋਣ ਦੇ ਟਾਈਮ ਹੋ ਗਿਆ, ਪੁਲਿਸ ਮਤਲਬ ਲੇਟ ਲੇਟ ਆ ਗਈ ਆ। ਪੁਲਿਸ ਇੱਦਾਂ ਜੀ ਕਹਿੰਦੇ ਇਲੈਕਸ਼ਨ 'ਚ ਬਿਜ਼ੀ ਨੇ ਜੀ। ਗਰੋਵਰ ਕਲੋਨੀ ਦੇ ਵਿੱਚ ਜੀ ਇੱਕ ਮਾਤਾ ਸ਼੍ਰੀ ਬਗਲਾ ਮੁਖੀ ਦਾ ਮੰਦਿਰ ਪੈਂਦਾ ਜੀ। ਉੱਥੇ 3-4 ਵਜੇ ਬਾਬਾ ਜੀ ਸੀ, ਹੈਪੀ ਬਾਬਾ ਜੀ, ਉਹ ਸੇਵਾਦਾਰ ਨੇ ਜੀ ਮੰਦਿਰ ਦੇ। ਇੱਕ ਮੰਦਿਰ ਦੇ ਨਾਲ ਹਨੂੰਮਾਨ ਜੀ ਦਾ ਮੰਦਿਰ ਹੈ, ਉੱਥੇ ਹਰ ਮੰਗਲਵਾਰ ਨੂੰ ਜਿਹੜੀ ਹਨੂੰਮਾਨ ਜੀ ਨੂੰ ਸੰਦੂਰ ਲਗਾਉਂਦੇ ਨੇ। ਅਤੇ ਬਾਬਾ ਜੀ ਆਪਣੇ ਭਗਤਾਂ ਦੇ ਨਾਲ 4 ਵਜੇ ਚਲੇ ਗਏ ਉੱਥੇ ਨਾਲ ਦੇ ਮੰਦਿਰ 'ਚ, ਅਤੇ ਕਮਰਾ ਉਹਨਾਂ ਦਾ ਵੱਖਰਾ ਹੈ ਜੀ, ਥਰਡ ਫਲੋਰ 'ਤੇ ਆ। ਕੋਈ ਨਾਮ ਨੂੰ ਵਿਅਕਤੀ ਆਇਆ ਜੀ, ਇੱਕ ਮੁੰਡਾ, ਉਹ ਬਾਬਾ ਜੀ ਦੇ ਕਮਰੇ 'ਚੋਂ ਕੁਛ ਮਾਤਾ ਦੇ ਅਲਮਾਰੀ ਦੇ ਵਿੱਚ ਗਹਿਣੇ ਪਏ ਸੀ ਮਹਾਮਾਰੀ ਦੇ, ਅਤੇ ਕਮਰ ਕੱਸ ਪਿਆ ਸੀ ਅਤੇ ਹੁਣ ਨਕਦੀ ਵੀ ਸੀ। ਉਹ ਜੀ ਬੰਦਾ ਆਇਆ ਅਤੇ ਉਹ ਕਰਕੇ ਸਮਾਨ ਚੋਰੀ ਲੈ ਗਿਆ। ਬਾਬਾ ਜੀ ਪਿੱਛੇ ਭੱਜੇ ਨੇ, ਪਰ ਉਹ ਬੰਦਾ ਨੌਜਵਾਨ ਸੀ, ਉਹ ਚਲਾ ਗਿਆ। ਅਸੀਂ ਮੌਕੇ 'ਤੇ ਆਏ ਹਾਂ ਜੀ, ਜਾਂਚ ਪੜਤਾਲ ਕਰ ਰਹੇ ਹਾਂ। ਜਿੱਦਾਂ ਦੇ ਵੀ ਅੱਗੇ ਤੋਂ ਅੱਗੇ ਕੁਛ ਮਿਲੇਗਾ ਆਪਾਂ ਨੂੰ, ਉਹ ਸਭ ਨਹੀਂ ਕਾਰਵਾਈ ਕਰ ਦਾਂਗੇ ਜੀ। ਬਾਕੀ ਜੋ ਸਾਰਾ ਹੁਕਮ ਹੈ ਉਹ ਸਭ ਕਾਰਵਾਈ ਕਰ ਰਹੇ ਹਾਂ। ਠਾਣਾ ਕੀ ਪਹਿਲਾਂ? ਠਾਣਾ ਬਸਤੀ ਬਾਬਾ ਖੇਲ ਜੀ। ਮੇਰਾ ਜੀ ਐਸ ਏ ਸੁਰਜੀਤ ਸਿੰਘ। ਅੰਮ੍ਰਿਤਸਰ ਕੇ ਹਾਲ ਗੇਟ ਕੇ ਨਜ਼ਦੀਕ ਫਰੂਟ ਮਾਰਕੀਟ ਮੇਂ ਸਰੇਆਮ ਗੁੰਡਾਗਰਦੀ ਕਾ ਨੰਗਾ ਨਾਚ देखने को मिला, जिसके चलते 25 से 30 लोगों ने तेजधार हथियारों से लैस होकर एक दुकानदार पर हमला कर दिया, जिस कारण लोग 12 लोग घायल हो गए। इस संबंध में जानकारी देते हुए पीड़ित दुकानदारों ने बताया कि उक्त लोगों की पहले उनके साथ रेहड़ा साइड करने को लेकर बहसबाजी हुई, जिसके बाद इन्होंने अपने लगभग 30 साथियों को बुलाकर हथियारों के साथ उन पर हमला कर दिया, जिस कारण उनके 12 लोग गंभीर घायल हो गए। इस दौरान पूरी मार्केट में ईंट रोड़े बरसाई गई। उन्होंने कहा कि उनकी ओर से पुलिस में शिकायत दी गई है, लेकिन अभी तक कोई कार्रवाई नहीं की गई। तो वहीं मौके पर पहुंचे पुलिस जांच अधिकारी ने कहा कि वे मामले की जाँच कर रहे हैं, जाँच के बाद बनती कार्रवाई की जाएगी। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਮੇਰਾ ਨਾਮ ਮਹੇਸ਼ ਕੁਮਾਰ ਹੈ, ਮੇਸੀ ਭਲਵਾਨ ਕਹਿੰਦੇ ਮੈਨੂੰ। ਇਹ ਰੇੜੇ ਲਾਉਣ ਤੋਂ ਗੱਲ ਹੋਈ ਹੈ ਵੀ ਸਵੇਰੇ ਕੰਮ ਕਾਰ ਸਿਰਸੇ ਤੋਂ ਫਰੂਟ ਦਾ ਕੰਮ ਹੁੰਦਾ, ਇਹ ਰੇੜੇ ਵਾਲੇ ਬਦਮਾਸ਼ੀਆਂ ਕਰਦੇ ਆ ਕੇ ਸਿਰਸੇ ਰੇੜੇ ਲਾਉਂਦੇ। ਇਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਕਿਹਾ ਵੀ ਤੁਸੀਂ 9 ਵਜੇ ਤੋਂ ਬਾਅਦ ਆਇਆ ਕਰੋ, ਸਿਰਸੇ ਸਾਡਾ ਕੰਮ ਹੁੰਦਾ ਅਤੇ ਕੰਮ ਕਰ ਲੈਂਦੇ ਤਾਂ ਤੁਸੀਂ ਵੀ ਕੰਮ ਕਰੋ। ਇਹ ਨਵੇਂ ਨਵੇਂ ਮੁੰਡੇ ਆਏ, ਪਹਿਲਾਂ ਪੁਰਾਣੇ ਕੰਮ ਬੜਾ ਵਧੀਆ ਚੱਲਦਾ ਸੀ, ਨਵੇਂ ਨਵੇਂ ਮੁੰਡੇ ਆਏ ਲੋਫਰ, ਇਹਨਾਂ ਨੇ ਆ ਕੇ ਸਿਰਸੇ 8 ਵਜੇ ਗੱਡੀ ਬੂਹੇ ਕੇ ਲਾਤੀ, ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਨਸ਼ੇ ਕੀਤੇ ਹੁੰਦੇ ਇਹਨਾਂ ਨੇ, ਉਹ ਨਹੀਂ ਆਖੇ ਲੱਗੇ, ਉਹ ਤੂੰ ਤੂੰ ਮੈਮ ਸਗੋਂ ਉਹਨਾਂ ਨੇ ਹੋਈ ਹੈ ਅਤੇ ਕੋਈ ਗੱਲ ਨਹੀਂ, ਆਪਣੇ ਚਲੇ ਗਏ ਤਾਂ ਚਲੇ ਗਏ। ਇਹਨਾਂ ਨੇ ਮੁੰਡੇ ਮੰਗਾ ਲਏ ਆ ਗੱਡੀ ਦੇ ਵਿੱਚ, ਹਥਿਆਰ ਬੋਤਲਾਂ ਖੋਬ ਚਲਾਈਆਂ ਉਹਨਾਂ ਨੇ, ਜਾ ਕੇ ਮੌਕਾ ਵੇਖੋ ਉੱਥੇ ਬਹੁਤ ਬੜਾ, 7-8 ਬੰਦੇ ਸਾਡੇ ਫੱਟਲ ਕਰ ਗਏ ਆ, ਮਾਰ ਕੇ ਬੈਸਮੈਂਟ ਕੇ ਸਿਰ। ਉਹ ਸਾਡੀਆਂ ਦੁਕਾਨਾਂ ਫਰੂਟ ਦੀਆਂ, ਉਹ ਕੇਲਾ ਢੋਂਦੇ ਨੇ, ਲੋਡ ਕਰਦੇ ਨੇ।
ਉਹ ਕਿਰਪਾਨਾਂ, ਡਾਂਗਾ, ਡੈਸ਼ਬੋਰਡ ਤੇ ਬੋਤਲਾਂ, ਕੋਈ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ। ਹਾਂ, ਬਾਅਦ 'ਚ ਮਾਰਨ ਆਏ, ਪਹਿਲਾਂ ਤੂੰ ਮੈਂ ਬਦਮਾਸ਼ੀਆਂ ਦਿਖਾਉਂਦੇ ਵੀ ਅਸੀਂ ਨਹੀਂ ਕਰਨੇ, ਪਹਿਲਾਂ ਇਹਨਾਂ ਦਾ ਇਲਾਕਾ ਮੈਂ ਇੱਧਰ ਹੀ ਪੈਂਦਾ, ਕਪੂਰਪੁਰਾ ਪੈਂਦਾ ਬੰਦਾ, ਇਹ ਮੰਡੀ ਦੇ ਅੰਦਰ ਹੀ ਸਬਜ਼ੀ ਮੰਡੀ ਨਹਿਰੂ ਮਾਰਕੀਟ 'ਚ, ਇੱਥੋਂ ਅੱਧਾ ਕਿਲੋਮੀਟਰ ਆ ਠਾਣਾ। ਕੋਈ ਸਾਨੂੰ ਸਪੀਡੀ ਨਹੀਂ ਮਿਲੀ ਇੱਥੋਂ ਪੁਲਿਸ ਦੀ, ਪੁਲਿਸ ਵਾਲਾ ਕੋਲ ਖੜਾ, ਕੋਈ ਮੁਲਾਜ਼ਮ ਨਹੀਂ ਆਇਆ। ਇੱਕ ਘੰਟਾ ਲੜਾਈ ਹੁੰਦੀ ਰਹੀ, ਪਹਿਲਾਂ ਵੀ ਅਸੀਂ ਇਸਤਲਾਹ ਦਿੱਤੀ ਵੀ ਸਾਨੂੰ ਖਤਰਾ ਇਹਨਾਂ ਕੋਲ, ਇਹ ਮੁੰਡੇ ਲੈ ਕੇ ਆ ਰਹੇ ਆ, ਉੱਥੇ ਕੋਈ ਮੁਲਾਜ਼ਮ ਨਹੀਂ ਪਹੁੰਚਿਆ, ਇੱਕ ਮੁਲਾਜ਼ਮ ਪਹੁੰਚਿਆ, ਕਾਗਜ਼ ਪੱਤਰ ਲੈ ਕੇ ਸੁਣੀ ਜਾਓ, ਉਹਨਾਂ ਉਹਦੀ ਕੋਈ ਪਰਵਾਹ ਨਹੀਂ ਕੀਤੀ, ਉਹਨਾਂ ਬੰਦਿਆਂ ਨੇ ਉਹਦੇ ਸਾਹਮਣੇ ਹੀ ਸਭ ਕੁਝ ਸਾਡੇ ਨਾਲ ਹੋਇਆ ਹੈ। ਬਹੁਤ ਢਿੱਲੀ ਹੈ ਜੀ, ਮੰਗ ਵੀ ਸਾਨੂੰ ਇਨਸਾਫ਼ ਮਿਲਣਾ ਚਾਹੀਦਾ, ਇਸ ਤਰ੍ਹਾਂ ਸਾਡੇ ਨਾਲ ਗੁੰਡਾ ਕਰਦੀ ਵੀ ਅਸੀਂ ਦੁਕਾਨਾਂ ਬੰਦ ਕਰ ਦਾਂਗੇ, ਚਾਬੀਆਂ ਕਮਿਸ਼ਨ ਦੇ ਘਰ ਜਾ ਕੇ ਰੱਖ ਦਾਂਗੇ। ਅਸੀਂ ਕਦੀ ਵੇਖਿਆ ਜੀ ਸਾਡੀ ਸ਼ਿਕਾਇਤ ਆਈ ਨਹੀਂ, ਕਦੀ ਨਾ ਅਸੀਂ ਕਦੀ ਝਾੜੇ, ਕਦੀ ਕਿਤੇ ਨਾ ਕਿਤੇ, ਅਸੀਂ ਆਪਣਾ ਕਾਰੋਬਾਰ ਕਰਨਾ ਸਿਰ ਤੜਕੇ ਆਉਂਦੇ, ਅਸੀਂ ਸਾਨੂੰ ਖਤਰਾ ਇਹਨਾਂ ਕੋਲ, ਸਾਨੂੰ ਖਤਰਾ ਅਸੀਂ ਤੜਕੇ ਆਣ ਕੇ ਦੁਕਾਨਾਂ ਖੋਲ੍ਹਣੀ 4-5 ਵਜੇ। ਹਾਂਜੀ, ਉੱਥੇ ਕੈਮਰੇ ਲੱਗੇ, ਬਹੁਤ ਲੱਗੇ, ਕੋਈ ਵੀ ਚੈੱਕ ਕਰ ਸਕਦੇ ਜੀ। ਮੇਰਾ ਨਾਮ ਅਮਨਦੀਪ ਸਿੰਘ ਆ, ਮੇਰਾ ਹਾਲਗੜ੍ਹ ਫੂਡ ਮੰਡੀ 'ਚ ਕੰਮ ਹੈਗਾ। ਮੈਂ ਆਪਣੀ ਦੁਕਾਨ 'ਤੇ ਖਲੋਤਾ ਸੀ, ਠੀਕ ਹੈ, ਇਹ ਟੈਂਪੂ ਜਾਂ ਆਪਣਾ ਸਮਾਨ ਲੋਡ ਕਰਕੇ ਆਇਆ ਵਾ, ਠੀਕ ਹੈ, ਅਤੇ ਇਹਨੂੰ ਮੈਂ ਇਹੀ ਕਿਹਾ ਵਾ ਕਿ ਟੈਂਪੂ ਥੋੜ੍ਹਾ ਅੱਗੇ ਪਿੱਛੇ ਕਰ ਲਾ, ਤੇਰਾ ਹਾਲੇ ਟਾਈਮ ਨਹੀਂ ਗਾ ਟੈਂਪੂ ਲਿਆਉਂਦਾ, 9 ਵਜੇ ਦਾ ਟਾਈਮ ਹੈਗਾ ਮੰਡੀ ਦੇ ਅੰਦਰ ਆਉਣ ਦਾ, ਠੀਕ ਹੈ, 8 ਵਜੇ ਟੈਂਪੂ ਲੈ ਕੇ ਅੰਦਰ ਆ ਗਿਆ, ਇਹਨੂੰ ਇਹੀ ਕਿਹਾ ਕਿ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ ਮੈਂ ਇੱਥੇ ਰੱਖ ਲੈਣਾ ਜੋ ਮਰਜ਼ੀ ਤੂੰ ਕਰ ਲਾ। ਮੈਂ ਕਿਹਾ ਮੈਂ ਕੰਮ ਕਰਨਾ, ਮੇਰੀ ਦੁਕਾਨਦਾਰੀ ਹੈ, ਤੂੰ ਅੱਗੇ ਪਿੱਛੇ ਕਰ ਲਾ, ਤੈਨੂੰ ਮਨਾ ਥੋੜ੍ਹੀ ਕਰਨਾ ਮੈਂ ਤੂੰ ਨਾ ਲੈ ਕੇ ਆ, ਠੀਕ ਹੈ, ਅਤੇ ਆ ਜੀ ਅੱਗੋਂ ਆਪਣਾ ਲੜਨ ਲੱਪਿਆ ਮੇਰੇ ਨਾਲ, ਅਤੇ ਆਪਣੇ ਅੰਦਰੋਂ ਹਥਿਆਰ ਬੇਸਬੋਲ ਤਲਵਾਰ ਕੱਢ ਕੇ ਨਾ ਮੈਨੂੰ ਮਾਰਨ ਲੱਗਾ, ਅਤੇ ਮੈਂ ਫੜ ਲਿਆ, ਠੀਕ ਹੈ, ਅਤੇ ਉਹ ਮੇਰੇ ਪਤਾ ਨਹੀਂ ਕੀ ਵਜ੍ਹਾ ਮੇਰੇ ਪਟਕੇ ਦੇ ਵੱਜ ਗਿਆ, ਮੇਰਾ ਪਟਕਾ ਲੱਥ ਗਿਆ, ਪਟਕੇ ਕਾਰਨ ਮੇਰਾ ਬਚਾਅ ਹੋ ਗਿਆ। ਮੈਂ ਬਾਅਦ 'ਚ ਉੜ ਕੇ ਬੇਸਬੋਲ ਫੜਿਆ, ਅਤੇ ਬਾਹਰ ਨਿਕਲ ਕੇ 3-4 ਮੁੰਡੇ ਨਾਲ ਗਏ ਸੀ ਇਹਦੇ, ਉਹਨਾਂ ਨੇ ਪਹਿਲੇ ਮੇਰੇ ਹੱਥੀ ਪਿਆ, ਫਿਰ ਮੇਰੇ ਪਾਪਾ ਦੇ ਹੱਥੀ ਪਿਆ, ਉਹਨਾਂ ਦੀ ਪੱਗ ਪੁੱਗ ਲਾ ਤੀ, ਠੀਕ ਹੈ, ਉਹਨਾਂ ਨੇ ਬਚਾ ਬਚੂ ਗਿਆ, ਉਹਨਾਂ ਨੂੰ ਮੈਂ ਕਿਹਾ ਅੰਦਰ ਜਾਓ ਤੁਸੀਂ, ਬਾਅਦ ਮੇਰੇ ਭਰਾ ਹੈ, ਮੇਰੇ ਭਰਾਵਾਂ ਨੇ ਮੈਨੂੰ ਬਚਾਇਆ, ਅਤੇ ਅਸੀਂ ਬਾਅਦ 'ਚ ਥਾਣੇ ਗਏ ਆ, ਦਰਖਾਸਤ ਲਗਾਉਣ, ਥਾਣੇ ਉਹ ASI ਸਾਹਿਬ ਨਾਲ ਆਏ ਆ, ਅਤੇ ਉਹ ਉਹਨਾਂ ਦੇ ਵਜੂਦ ਵੀ ਉਹਨਾਂ ਨੇ ਕੋਈ ਵੇਖਿਆ ਨਹੀਂ ਕਿ ਪੁਲਿਸ ਵਾਲਾ ਨਾਲ ਆਇਆ ਨਹੀਂ ਆਇਆ, ਉਹਨਾਂ ਨੇ ਪੂਰਾ ਹਥਿਆਰ ਟੈਂਪੂ 25-30 ਜਿੰਨੇ ਮੁੰਡੇ ਆਏ ਆ ਟੈਂਪੂ ਭਰ ਕੇ ਆਏ ਆ ਹਥਿਆਰਾਂ ਦੇ ਨਾਲ, ਇੱਟਾਂ ਦੇ ਨਾਲ, ਬੋਤਲਾਂ ਦੇ ਨਾਲ, ਇਹ ਭਾਅ ਜੀ ਇਹ ਡੇਢੇ ਘੋਲਿਆਂ ਲੈ ਗਿਆ, ਅਤੇ ਕੇਲਾ ਲੋਡ ਕੱਢਦੇ ਆ, ਅਤੇ ਇਹ ਮਕਬੂਲਪੁਰੇ ਬੱਲੇ ਮਤਲਬ ਕਿ ਇੱਧਰ ਦੀ ਸਾਈਡ ਦੇ ਹੈਗੇ ਆ, 25-30 ਜਿੰਨੇ ਹੈਗੇ ਆ, ਚਲ ਮਤਲਬ ਕਿ ਇਹਨਾਂ ਦੇ ਅੱਗੇ ਵੀ ਪਰਚੇ ਹੈਗੇ ਆ। ਮੇਰੀ ਕੋਈ ਰੰਜਿਸ਼ ਨਹੀਂ, ਮੇਰਾ ਕੋਈ ਹੈਗਾ ਨਹੀਂ ਇਹਨਾਂ ਨਾਲ ਲੈਣ ਦੇਣ, ਇਹਨੂੰ ਇਹੀ ਕਿਹਾ ਵਾ ਪਿਆ ਨਾ ਕਿ ਟੈਂਪੂ ਅੱਗੇ ਪਿੱਛੇ ਕਰ ਲਾ, ਕਹਿੰਦਾ ਨਹੀਂ ਮੈਂ ਇੱਥੇ ਖਿਲਾਉਣਾ ਜੋ ਮਰਜ਼ੀ ਤੂੰ ਕਰ ਲਾ। ਹਾਂਜੀ, 10-12 ਜਿੰਨੀਆਂ ਸੱਟਾਂ ਲੱਗੀਆਂ ਪੁਲਿਸ ਦੇ, ਉਹਨਾਂ ਨੇ ਪੁਲਿਸ ਦਾ ਨਹੀਂ ਖੋਫ ਖਾਧਾ, ਪੁਲਿਸ ਵਾਲਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਪੁਲਿਸ ਨੂੰ ਵੀ ਨਹੀਂ ਵੇਖਿਆ, ਪੁਲਿਸ ਵਾਲਿਆਂ ਨੂੰ ਧੱਕੇ ਮਾਰੇ, ਪੁਲਿਸ ਵਾਲੇ ਆਪ ਆਪਣੀ ਜਾਨ ਬਜਾਨ, ਇਕੱਲਾ ਪੁਲਿਸ ਵਾਲਾ ਕੀ ਕਰੇ। ਹਾਂ, ਵੀਡੀਓ ਉੱਥੇ ਸਾਰੇ ਲੱਗੇ ਆ, ਸਭ ਕੁਛ ਹੈਗਾ ਵਾ, ਉਹਨਾਂ ਪੁਲਿਸ ਵਾਲਾ ਆਪਣਾ ਬਚਾਅ ਕਰਦਾ, ਅਸੀਂ ਆਪਣਾ ਬਚਾਅ ਕਰਦੇ ਹਾਂ, ਦੁਕਾਨਾਂ 'ਤੇ ਹਮਲਾ ਕੀਤਾ, ਅਸੀਂ ਆਪਣੇ ਦੁਕਾਨਾਂ ਬੰਦ ਕਰਕੇ ਆਪਣਾ ਬਚਾਅ ਕੀਤਾ, ਬੜੀ ਮੁਸ਼ਕਲ। ਹਾਂਜੀ, ਕੈਸ਼ ਵੀ ਖੜਿਆ, 25-30 ਹਜ਼ਾਰ ਰੁਪਇਆ ਕੈਸ਼ ਮੇਰਾ ਨੁਕਸਾਨ ਕੀਤਾ, 25-30 ਹਜ਼ਾਰ ਰੁਪਏ ਦਾ ਸਾਰਾ ਫਰੂਟ ਲੱਡਾ ਤਾ ਮੇਰਾ। ਸਾਡੇ ਕੋਲ ਝਗੜਾ ਹੋ ਗਿਆ ਜੀ, ਆਪਣਾ ਇਹਨਾਂ ਦਾ ਮੁਲਾਜ਼ਾ ਕਰਾਉਂਦਾ ਇੱਥੇ ਡਾਕਟਰ ਸਾਹਿਬ। ਕਿੰਨੇ ਬੰਦਿਆਂ ਸੱਟਾਂ ਲੱਗੀਆਂ? ਹੈਗੇ 8-10। ਕੀ ਲੱਗਦਾ, ਕਹਿੰਦੇ ਕਿੰਨਾ ਗੁੰਡਾਗਰਦੀ ਬੜੀ ਹੋਈ ਪੁਲਿਸ ਦੇ ਸਾਹਮਣੇ ਉੱਥੇ? ਅਸ਼ਵਨੀ ਕੁਮਾਰ ਆ ਜੀ, ਅਰਸ਼ਦੀਪ ਸਿੰਘ ਆ, ਕੋਈ ਵੱਖੋ ਵੱਖ ਨਾਂ ਜਿੱਦਾਂ ਡਾਕਟਰ ਦਿੱਤੇ ਡਾਕਟਰ ਸਾਹਿਬ ਨੇ।
8 10 ਹੈਗੇ ਬੰਦੇ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ? ਅਸੀਂ ਤਾਂ ਮੁਲਾਜ਼ਾ ਕਰਾਉਂਦੇ, ਸਾਡੀ ਡਿਊਟੀ ਸੀ ਐਮਰਜੈਂਸੀ ਹਸਪਤਾਲ, ਅਸੀਂ ਤਾਂ ਮੁਲਾਜ਼ਾ ਕਰਾਉਂਦੇ। ਅਫਸਰਾਂ ਨੂੰ ਦੱਸਿਆ ਗਿਆ ਤੁਹਾਡੇ ਵੱਲੋਂ? ਉਹ ਥਾਣਿਆਂ ਦੇ ਉੱਥੋਂ ਥਾਣਿਓ ਆਏ ਡਾਕਟਰ। ਤੁਸੀਂ ਦੱਸਦਾ ਆਪਣੇ ਅਫਸਰਾਂ ਨੂੰ? ਉਹ ਥਾਣੇ ਲੜਾਈ ਝਗੜਾ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ? ਉਹ ਇੱਥੇ ਥਾਣਿਓ ਆਏ ਆ, ਇੱਥੇ ਕੋਈ ਅਸੀਂ ਕੰਟਰੋਲ ਕੀਤਾ, ਜੇ ਗੱਲ ਬਹੁਤ ਦੂਰ ਅਫਸਰ ਦੱਸ ਦੇਈਦਾ ਕੋਈ ਨਾ ਕੰਟਰੋਲ ਹੋਵੇ ਸਾਡੇ ਕੋਲ। ਆਹੋ ਅਸੀਂ ਕੰਟਰੋਲ ਕੀਤਾ ਇੱਥੇ, ਅਸੀਂ ਆਪਣਾ ਕੰਟਰੋਲ ਕੀਤਾ ਇੱਥੇ। ਹੁਸ਼ਿਆਰਪੁਰ ਕੇ ਸਰਕਾਰੀ ਕਾਲਜ ਚੌਂਕ ਔਰ ਪ੍ਰਭਾਤ ਚੌਂਕ ਕੇ ਬੀਚ ਕਲੀਨਿਕ ਪਰ ਦਵਾ ਲੈਣੀ ਆਈ ਮਹਿਲਾ ਸੇ ਮੋਟਰਸਾਈਕਲ ਸਵਾਰ ਤਿੰਨ ਲੁਟੇਰੇ ਪਰਸ ਲੁੱਟ ਕਰ ਫਰਾਰ ਹੋ ਗਏ। ਇਸ ਸੰਬੰਧ ਮੇਂ ਜਾਣਕਾਰੀ ਦੇਤੇ ਹੋਏ ਪੀੜਿਤ ਮਹਿਲਾ ਮੀਨਾਕਸ਼ੀ ਨੇ ਬਤਾਇਆ ਕਿ ਵੇ ਢੋਲ ਵਹਾ ਜਨੋੜੀ ਕੀ ਰਹਿਣੇ ਵਾਲੀ ਹੈ ਔਰ ਹੁਸ਼ਿਆਰਪੁਰ ਸ਼ਹਿਰ ਮੇਂ ਦਵਾ ਲੈਣੀ ਆਈ ਥੀ। ਇਸ ਦੌਰਾਨ ਜਬ ਵੇ ਦਵਾ ਲੇਕਰ ਵਾਪਿਸ ਜਾ ਰਹੀ ਥੀ ਤੋ ਗਲੀ ਮੇਂ ਸਪਲੈਂਡਰ ਮੋਟਰਸਾਈਕਲ ਪਰ ਆਏ ਤਿੰਨ ਲੁਟੇਰੇ ਉਸਕਾ ਪਰਸ ਲੁੱਟ ਕਰ ਫਰਾਰ ਹੋ ਗਏ। ਮਹਿਲਾ ਨੇ ਬਤਾਇਆ ਕਿ ਉਨਕੇ ਦੁਆਰਾ ਲੁਟੇਰੋਂ ਕਾ ਕਾਫੀ ਪੀਛਾ ਵੀ ਕੀਆ ਗਿਆ ਲੇਕਿਨ ਵੇ ਭਾਗਤੇ ਹੋਏ ਸੜਕ ਕੇ ਬੀਚ ਗਿਰ ਗਈ ਜਿਸ ਕਾਰਨ ਉਸੇ ਮਾਮੂਲੀ ਚੋਟੇ ਵੀ ਆਈ ਹੈ। ਇਸ ਦੌਰਾਨ ਸਕੂਟੀ ਸਵਾਰ ਕੁਛ ਨੌਜਵਾਨੋਂ ਦੁਆਰਾ ਉਕਤ ਲੁਟੇਰੋਂ ਕਾ ਪੀਛਾ ਕਰਨੇ ਕੀ ਕੋਸ਼ਿਸ਼ ਵੀ ਕੀ ਗਈ ਲੇਕਿਨ ਲੁਟੇਰੇ ਭਾਗਨੇ ਮੇਂ ਕਾਮਯਾਬ ਹੋ ਗਏ। ਮਹਿਲਾ ਕੇ ਮੁਤਾਬਿਕ ਪਰਸ ਮੇਂ 1500 ਰੁਪਏ ਕੀ ਨਕਦੀ, ਮੋਬਾਈਲ ਫੋਨ ਔਰ ਜ਼ਰੂਰੀ ਦਸਤਾਵੇਜ਼ ਥੇ। ਤੋ ਵਹੀ ਘਟਨਾ ਕੇ ਸੂਚਨਾ ਮਿਲਤੇ ਹੀ ਥਾਣਾ ਮਾਡਲ ਟਾਊਨ ਕੀ SHO ਰਾਮ ਸਿੰਘ ਘਟਨਾ ਸਥਲ ਪਰ ਪਹੁੰਚ ਗਏ ਔਰ ਮਾਮਲੇ ਕੀ ਜਾਂਚ ਮੇਂ ਸ਼ੁਰੂ ਕਰ ਦੀ। ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਇਕਦਮ ਤਣੀ ਤੋੜਾ ਲਈ ਉਹਨੇ, ਮੈਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ, ਤਿੰਨ ਜਣੇ ਸੀਗੇ ਉਹ ਤੇ ਮੇਰਾ ਪੁਰਸ ਲੈ ਕੇ ਨੱਠ ਗਏ। ਉਹ ਇੱਕ ਮੇਰਾ ਮੋਬਾਈਲ ਸੀਗਾ ਤੇ ਨਾਲ ਪੈਸੇ ਸੀਗੇ, ਆਧਾਰ ਕਾਰਡ ਵੀ ਹੈਗਾ ਮੇਰਾ। ਪੈਸੇ 1500 ਰੁਪਇਆ। ਤੁਸੀਂ ਕਿਹੜੀ ਜਗ੍ਹਾ ਆਏ ਸੀ ਦਵਾਈ ਲੈਣ? ਅੱਛਾ, ਅਮਿਤ ਗੁਪਤਾ ਦੇ। ਗੁਪਤਾ ਸਕਿਨ ਕੇਅਰ ਵਾਲੇ? ਹਾਂਜੀ। ਕਿੰਨੇ ਕੁ ਵਜੇ ਦੀ ਗੱਲ ਬਾਤ ਹੈ? ਇਹ ਹੋਏ 10-15 ਮਿੰਟ ਹੀ ਹੋਏ ਆ ਸਰ, 10-15 ਮਿੰਟ ਹੀ ਹੋਏ ਆ ਸਾਰੇ। ਠੀਕ ਹੈ ਜੀ। ਤੇ ਸਰਦਾਰ ਸੀ ਕਿ ਮੋਨੇ ਸੀ? ਮੋਨੇ ਸੀਗੇ। ਤੇ ਕਿਹੜੇ ਮੋਟਰਸਾਈਕਲ ਤੇ ਪਛਾਣੇ? ਸਪਲੈਂਡਰ ਮੋਟਰਸਾਈਕਲ, ਤਿੰਨ ਜਣੇ ਸੀ ਜਿਹੜਾ ਜਿਨੀ ਸਾਡਾ ਪਰਸ ਗੁੱਤਾ ਨੇ ਕਾਲੀ ਟੀ ਸ਼ਰਟ ਪਾਈ ਹੈ। ਦਵਿੰਦਰ ਕੁਮਾਰ ਸਰੋਆ ਜੀ, ਮੌਜੂਦਾ ਕੈਂਡੀਡੇਟ ਸਮਾਈ ਪਲਾਈ ਮੋਰਚੇ ਹੁਸ਼ਿਆਰਪੁਰ ਤੋਂ ਜੀ। ਇੱਕ ਤੁਹਾਡੇ ਦੁਕਾਨ ਬਾਹਰ ਇੱਕ ਇੰਸੀਡੈਂਟ ਹੋਇਆ, ਲੁੱਟੋ ਦੀ ਘਟਨਾ ਹੋਈ ਹੈ, ਕਿਵੇਂ ਵੇਖਦੇ ਹੋ ਹੁਸ਼ਿਆਰਪੁਰ ਦੇ ਵਿੱਚ ਕਾਨੂੰਨ ਵਿਵਸਥਾ? ਦੇਖੋ ਜੀ, ਕਾਨੂੰਨ ਦੇਖਦੇ ਨੇ ਦਿਹਾੜੇ ਧੀ ਭੈਣ ਨਾਲ ਡਾਕਾ ਹੋ ਜਾਣਾ, ਮੋਬਾਈਲ ਖੋਹ ਕੇ ਲੈ ਜਾਣਾ, ਪੈਸੇ ਪਰਸ ਖੋਹ ਕੇ ਲੈ ਜਾਣਾ, ਅਤੇ ਇੱਥੋਂ ਪਤਾ ਲੱਗਦਾ ਜਿਹੜੀਆਂ ਸਾਡੀਆਂ ਸਰਕਾਰਾਂ ਆ, ਨਕੰਮੀਆਂ ਸਰਕਾਰਾਂ ਆ, ਗਰੀਬ ਬਾਰੇ ਕੁਛ ਨਹੀਂ ਸੋਚਦੀਆਂ ਪਈਆਂ। ਦੇਖੋ ਜੇ ਗਰੀਬਾਂ ਦਾ ਜਿਉਣਾ ਮੁਹਾਰ ਹੋ ਗਿਆ, ਗਰੀਬ ਆਪਣੇ ਪੈਦਲ ਨਹੀਂ ਤੁਰ ਸਕਦਾ ਸੜਕ 'ਤੇ ਜਾਂ ਕਿਤੇ ਆ ਜਾ ਨਹੀਂ ਸਕਦਾ, ਅਤੇ ਆਪਾਂ ਇੱਦਾਂ ਦੀ ਸਰਕਾਰਾਂ ਨੂੰ ਕੀ ਕਰਾਂਗੇ? ਦੇਖੋ ਆਪਾਂ ਨੇ ਇੱਦਾਂ ਦੀ ਸਰਕਾਰਾਂ ਦਾ ਸਖ਼ਤ ਵਿਰੋਧ ਕਰਦੇ ਹਾਂ। ਮੋਹਰੇ ਹੁਣ ਤੁਹਾਨੂੰ ਪਤਾ ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਪਈਆਂ, ਆਪਾਂ ਮੈਂ ਸਮਾਜ ਨੂੰ ਅਪੀਲ ਕਰਦਾ ਵੀ ਜਿਸ ਕਿਸੇ ਨੂੰ ਜਿਹਨੂੰ ਵੀ ਵੋਟ ਦੇਣੀ ਹੈ ਤੁਸੀਂ ਸਮਝ ਸੋਚ ਕੇ ਵੋਟ ਪਾਓ, ਜਿਹੜੀਆਂ ਇੱਦਾਂ ਨਕੰਮੀਆਂ ਸਰਕਾਰਾਂ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ। ਮੈਂ ਦੇਖੋ ਜਦ ਮੈਂ ਕਿਤੇ ਗਿਆ ਸੀ, ਮੈਂ ਦੁਕਾਨ ਦਾ ਲੋਕ ਖੋਲ੍ਹਿਆ, ਦੁਕਾਨ ਦੇ ਅੰਦਰ ਹੀ ਵੜਿਆ, ਨਾਲ ਹੀ ਰੌਲਾ ਪੈ ਗਿਆ ਵੀ ਜਦੋਂ ਮੈਂ ਇੱਥੇ ਭੈਣ ਜੀ ਹੁਣੀ ਦੌੜੇ ਦੌੜੇ ਆ ਗਏ, ਸ਼ਾਇਦ ਕੁਛ ਹੋ ਸਕਦਾ ਇਹਨੇ ਕੋਸ਼ਿਸ਼ ਕੀਤੀ ਮੋਟਰਸਾਈਕਲ ਫੜ ਲਈਏ, ਪਰ ਇਹ ਭੈਣ ਜੀ ਹੁਣੀ ਵਿਚਾਰੇ ਇੱਥੇ ਡਿੱਗੇ ਗਏ। ਇਹ ਤਾਂ ਚਲੋ ਸ਼ੁਕਰ ਆ ਬੱਚੇ ਬਚਾਅ ਹੋ ਗਿਆ, ਕੋਈ ਗੱਡੀ ਨੂੰ ਉੱਪਰ ਹੀ ਲੰਘ ਗਈ,
ਅਤੇ ਆਪਾਂ ਫਿਰ ਸਾਰੇ ਜਣੇ ਮਤਲਬ ਕਿ ਮਾਰਕੀਟ ਵਾਲੇ ਦੌੜੇ, ਇਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਪਰ ਗੱਲ ਹੈਗੀ ਆ ਨਾ, ਦੇਖੋ ਆਪਾਂ ਨੇ ਮੌਕੇ ਰਾਤ ਦਿਨ ਦਿਹਾੜਾ ਟਾਈਮ ਦੇਖੋ ਕਿੰਨਾ ਹੋਇਆ, ਹਲੇ ਲਗਭਗ ਡੇਢ ਵਜੇ ਦੀ ਗੱਲ ਹੈ, ਡੇਢ ਵਜੇ ਦੀ ਗੱਲ ਹੈ, ਡੇਢ ਵਜੇ ਦਿਨ ਦਿਹਾੜੇ ਡੇਢ ਵਜੇ 'ਚ ਇੱਦਾਂ ਹੋ ਜਾਵੇ ਘਟਨਾ ਵਾਪਰ ਜਾਵੇ, ਇਹਦਾ ਦੇਖੋ ਮਾਹੌਲ ਕਿੱਦਾਂ ਦਾ ਹੋਇਆ, ਸ਼ਾਸਨ ਪ੍ਰਸ਼ਾਸਨ ਇੱਥੇ ਪਤਾ ਲੱਗ ਰਿਹਾ ਨਹੀਂ, ਕਮਜ਼ੋਰੀਆਂ ਆ, ਠੀਕ ਹੈ ਨਾ। ਇਸ ਕਰਕੇ ਆਪਾਂ, ਮੈਂ ਸਮਾਜ ਨੂੰ ਅਪੀਲ ਕਰਦਾ, ਜਿਸ ਨੂੰ ਕਿਸੇ ਨੂੰ ਵੀ ਵੋਟ ਦੇਣੀ ਆ, ਸਮਝ ਸੁਣ ਕੇ ਦਿਓ, ਜਿਹੜੀਆਂ ਨਿਕੰਮੀਆਂ ਸਰਕਾਰਾਂ ਉਹਨਾਂ ਨੂੰ ਵੋਟ ਨਾ ਦਿਓ। ਜਲੰਧਰ ਕੇ ਅਧੀਨ ਅਤੇ ਨੂਰ ਮਹਿਲ ਮੇਂ ਪ੍ਰਾਚੀਨ ਭੂਤਨਾਥ ਮੰਦਿਰ ਕੀ ਗਊਸ਼ਾਲਾ ਮੇਂ ਬਨੇ ਤੂੜੀ ਕੇ ਭੰਡਾਰ ਕੋ ਅਚਾਨਕ ਆਗ ਲੱਗੀ, ਜਿਸ ਕਾਰਨ ਗਊਸ਼ਾਲਾ ਕੀ 350 ਕੇ ਕਰੀਬ ਗਾਇਓ ਕੇ ਚਾਰੋਂ ਮੀ ਕਾਮ ਆਨੇ ਵਾਲੀ ਤੂੜੀ ਚਲ ਕਰ ਰਾਖ ਹੋ ਗਈ। ਇਸ ਸੰਬੰਧ ਮੇਂ ਜਾਣਕਾਰੀ ਦਿੱਤੇ ਹੋਏ ਮੰਦਿਰ ਕਮੇਟੀ ਕੇ ਪ੍ਰਧਾਨ ਰਾਜਕੁਮਾਰ ਮਿਹਨ ਨੇ ਬਤਾਇਆ ਕਿ ਆਗ ਲੱਗਣੇ ਕਾ ਕਾਰਨ ਪਤਾ ਨਹੀਂ ਚੱਲ ਪਾਇਆ ਹੈ, ਲੇਕਿਨ ਇਸ ਆਗਜਨੀ ਕੇ ਕਾਰਨ ਲੱਖ ਰੁਪਇਓਂ ਕਾ ਨੁਕਸਾਨ ਹੋ ਗਿਆ ਹੈ। ਤੋ ਵਹੀਂ ਮੰਦਿਰ ਗਊਸ਼ਾਲਾ ਕੇ PRO ਰਾਜਿੰਦਰ ਕਾਲਰਾ ਨੇ ਬਤਾਇਆ ਕਿ ਗਊਸ਼ਾਲਾ ਮੇਂ ਆਗ ਲੱਗਣੇ ਕੇ ਕਾਰਨ 700 ਟਰਾਲੀ ਤੂੜੀ ਏਵਮ ਇੱਕ ਟਰੈਕਟਰ ਜਲ ਕਰ ਰਾਖ ਹੋ ਗਿਆ, ਜਿਸ ਕਾਰਨ ਉਨਕਾ ਲਗਭਗ 50 ਲੱਖ ਰੁਪਇਓਂ ਸੇ ਅਧਿਕ ਤੱਕ ਕਾ ਨੁਕਸਾਨ ਹੋ ਗਿਆ, ਜਿਸਕੇ ਚਲਤੇ 350 ਗਾਇਓਂ ਕੋ ਚਾਰਾ ਖਿਲਾਨੇ ਕੇ ਲਾਲੇ ਪੜ ਗਏ ਹੈ। ਇਸ ਲਈ ਉਨ੍ਹਾਂ ਪੰਜਾਬ ਸਰਕਾਰ ਵ ਪ੍ਰਸ਼ਾਸਨ ਸੇ ਮਦਦ ਕੀ ਗੁਹਾਰ ਲਗਾਈ ਹੈ। ਇਸ ਮੌਕੇ ਪਰ ਪ੍ਰਧਾਨ ਰਾਜਕੁਮਾਰ ਮਿਹਨ, ਜਨਰਲ ਸਚਿਵ ਅਨਿਲ ਮਿਸ਼ਰਾ, PRO ਰਾਜਿੰਦਰ ਕਾਲਰਾ, ਕੋਸ਼ਾਧਿਅਕਸ਼ ਹਰੀਸ਼ ਕੁਮਾਰ ਮਿਹਨ, ਹਰੀਦੇਵ ਖੋਸਲਾ, ਕ੍ਰਿਸ਼ਨ ਕੁਮਾਰ ਸੰਧੀਰ, ਰਾਜਿੰਦਰ ਕੁਮਾਰ ਸੰਧੀਰ, ਪਵਨ ਕੁਮਾਰ ਤਕਿਆਰ, ਸੰਦੀਪ ਕੁਮਾਰ ਤਕਿਆਰ, ਸੁਰਿੰਦਰ ਤਕਿਆਰ, ਸੁਭਾਸ਼ ਧੰਡ, ਓਮ ਪ੍ਰਕਾਸ਼ ਜੰਡੂ ਔਰ ਬਾਲਕਿਸ਼ਨ ਪੱਬੀ ਵੀ ਮੌਜੂਦ ਰਹੇ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਜੀ ਤੁਸੀਂ ਸਭ ਤੋਂ ਪਹਿਲਾਂ ਤਾਂ ਦੈਨਿਕ ਸਵੇਰਾ ਹਲਚਲ ਦੀ ਟੀਮ ਅੱਜ ਸਾਡੇ ਨਾਲ ਹਮਦਰਦੀ ਪ੍ਰਗਟ ਕਰਨ ਆਈ ਹੈ। ਤੁਸੀਂ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਇੱਥੇ ਆਏ ਹਾਂ ਮੰਦਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ, ਜਿੱਥੇ ਤੁਹਾਡਾ ਲਈ ਆਭਾਰ ਪ੍ਰਗਟ ਕਰਦੀ ਹੈ। ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪਿਛਲੇ 22-23 ਸਾਲ ਤੋਂ ਇਹ ਗਊਸ਼ਾਲਾ ਦਾ ਪ੍ਰਬੰਧ ਕਰ ਰਹੀ ਹੈ, ਮੰਦਰ ਸ਼੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ। ਅਤੇ ਇਸੇ ਤਰ੍ਹਾਂ ਹੀ ਹਰ ਸਾਲ ਜਦੋਂ ਤੂੜੀ ਦਾ ਸੀਜ਼ਨ ਆਉਂਦਾ ਆ ਅਤੇ ਸਾਡੇ ਕੋਲ ਗਊਆਂ ਵਾਸਤੇ ਅਸੀਂ ਤੂੜੀ ਚਾਰਾ ਇਸੇ ਤਰ੍ਹਾਂ ਇਕੱਠਾ ਕਰਦੇ ਹਾਂ, ਹਰਾ ਚਾਰਾ ਵੀ ਸਭ ਲੋਕਾਂ ਦੇ ਸਹਿਯੋਗ ਨਾਲ ਚੱਲਦਾ। ਪਰ ਇਹ ਬੜਾ ਭਿਆਨਕ ਮੰਜ਼ਰ ਜਿਹੜਾ ਜਿਸ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ, ਬਈ ਸਾਡੇ ਪਰਸੋਂ ਕੱਲ੍ਹ ਸਵੇਰ ਤੜਕ ਸਾਰ 3:30 ਵਜੇ ਦੀ ਗੱਲ ਆ, ਅਤੇ ਅਸੀਂ ਬੜੇ ਖੁਸ਼ ਸੀਗੇ ਕਿ ਤੂੜੀ ਸਾਡੀ ਐਤਕੀ ਸੀਜ਼ਨ ਬਹੁਤ ਸੋਹਣਾ ਸੀ, ਤੂੜੀ ਦਾ ਝਾੜ ਵੀ ਵਧੀਆ ਸੀ, ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਬੈਠੇ ਸੀ ਅਤੇ ਬੜੇ ਖੁਸ਼ ਸੀਗੇ। ਪਰ ਅਚਾਨਕ ਸਾਨੂੰ ਸਾਰੇ ਮੈਂਬਰਾਂ ਨੂੰ ਸਵੇਰੇ ਜਦੋਂ ਫੋਨ ਆਉਣੇ ਸ਼ੁਰੂ ਹੋਏ, ਸਾਡੇ ਇੱਥੇ ਜਿਹੜੇ ਵੀ ਵਰਕਰ ਨੇ ਗਊਸ਼ਾਲਾ ਦਾ ਸਾਰਾ ਦੇਖ ਰਹੇ ਗਊਆਂ ਦੀ ਕਰਦੇ ਨੇ, ਅਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਅੱਗ ਲੱਗੀ ਹੋਈ ਹੈ ਅਤੇ ਧੂੰਆਂ ਨਿਕਲਦਾ, ਅਤੇ ਸਾਡੇ ਸਾਰੇ ਹੀ ਮੈਂਬਰ ਤੁਰੰਤ ਇੱਥੇ ਆ ਕੇ ਪਹੁੰਚੇ। ਪਰ ਹਾਲੇ ਤੱਕ ਸਾਨੂੰ ਜਿਹੜਾ ਹੈਗਾ ਅਸਲ ਜਿਹੜਾ ਤੂੜੀ ਦੀ ਸੜਨ ਦਾ ਜਾਂ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਸ ਤਰ੍ਹਾਂ ਇਹ ਸਾਰੀ ਘਟਨਾ ਹੋਈ ਹੈ। ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਮਹਾਂਸਚਿਵ ਦੀ ਜ਼ਿੰਮੇਵਾਰੀ ਹੈ, ਅਸੀਂ ਬੜਾ ਹੀ ਸਾਨੂੰ ਇਹ ਹਿਰਦੇ ਵਿਦਾਰੇ ਘਟਨਾ ਆ ਕਿ ਜਿਹੜੀ ਕੱਲ੍ਹ ਸਵੇਰੇ ਸਾਡੀ ਕਮੇਟੀ ਨੂੰ ਪਤਾ ਲੱਗੀ ਕਿ ਜਿੱਦਾਂ ਕਾਲੜਾ ਜੀ ਨੇ ਦੱਸਿਆ ਕਿ ਤੂੜੀ ਦਾ ਸਾਰਾ ਹੀ ਪ੍ਰਬੰਧ ਪ੍ਰੋਪਰ ਹੋ ਗਿਆ ਸੀ, ਅਸੀਂ ਅੱਜ ਕਿ ਬੜੇ ਖੁਸ਼ ਸੀਗੇ ਕਿ ਪਿਛਲੇ 2-3 ਸਾਲਾਂ ਤੋਂ ਤੂੜੀ ਦਾ ਪ੍ਰਬੰਧ ਪੂਰਾ ਨਹੀਂ ਹੋ ਸਕਿਆ ਸੀ ਅਤੇ ਸਾਰਾ ਸਾਲ ਅਸੀਂ ਔਖੇ ਰਹੇ, ਮਗਰ ਐਤਕੀ ਸਾਨੂੰ ਇੰਨੀ ਖੁਸ਼ੀ ਸੀ ਕਿ ਤੂੜੀ ਸਾਡੀ ਸਾਰੀ ਕੰਪਲੀਟ ਹੋ ਗਈ ਆ, ਤਾਂ ਕਿ ਸਾਰਾ ਸਾਲ ਜਿਹੜਾ ਗਊਆਂ ਦਾ ਭੋਜਨ ਆ ਉਹ ਹੋ ਜਾਏਗਾ ਪੂਰਾ। ਲੇਕਿਨ ਪਤਾ ਨਹੀਂ ਭੋਲੇਨਾਥ ਦੀ ਕੀ ਮਰਜ਼ੀ ਸੀ, ਗਊ ਮਾਤਾ ਦੀ ਕੀ ਮਰਜ਼ੀ ਸੀ ਕਿ ਉਸ ਰਾਤ ਨੂੰ ਕੀ ਇਹ ਭਿਆਨਕ ਘਟਨਾ ਹੋਈ ਆ ਜਿਹਦੇ ਨਾਲ ਸਾਰੀ ਤੂੜੀ ਚੱਲ ਗਈ ਔਰ ਦੋਨੇ ਵੱਡੇ ਹਾਲ ਜਿਹੜੇ ਭਰੇ ਹੋਏ ਸੀ ਜਿਨ੍ਹਾਂ 'ਚ ਕਾਫੀ ਟਰਾਲੀਆਂ, ਸੈਂਕੜਿਆਂ ਦੇ ਤਦਾਦ 'ਚ ਟਰਾਲੀਆਂ ਅਸੀਂ ਪੈਕ ਕਰਕੇ ਰੱਖੀਆਂ ਹੀ ਆ ਸੀ ਜਿਹਦੇ ਨਾਲ ਸਾਰਾ ਸਾਲ ਚਲਾਉਣਾ ਸੀ, ਬਾਹਰ ਵੀ ਤੂੜੀ ਪਈ ਸੀ, ਹੋਰ ਵੀ ਤੂੜੀ ਅਸੀਂ ਲਿਆ ਰਹੇ ਸੀ ਅਤੇ ਪਤਾ ਨਹੀਂ ਇਹ ਕੀ ਹੋਇਆ ਕਿ ਬਾਹਰ ਸਾਡੀ ਸਾਰੀ ਮਸ਼ੀਨਰੀ, ਟਰੈਕਟਰ ਵੀ ਚੱਲ ਗਿਆ ਔਰ ਸਾਰਾ ਇਹ ਤੂੜੀ ਜਿਹੜੀ ਆ ਉਹ ਜਲ ਗਈ ਔਰ ਦੋ ਕੱਲ੍ਹ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ
ਫਾਇਰ ਬ੍ਰਿਗੇਡ ਕਰਮਚਾਰੀ ਲੱਗੇ ਹੋਏ ਆ ਬੁਝਾਉਣ, ਮਗਰ ਅੱਗ ਬੁਝਣ ਦੇ ਨੇੜੇ ਨਹੀਂ ਆਈ। ਔਰ ਐਡਾ ਵੱਡਾ ਨੁਕਸਾਨ ਜਿਹੜਾ ਆ ਅਸੀਂ ਕਿੱਦਾਂ ਝੇਲਾਂਗੇ, ਔਰ ਕਿਸ ਤਰ੍ਹਾਂ ਆਉਣ ਵਾਲਾ ਟਾਈਮ ਜਿਹੜਾ ਸਾਡਾ ਗਊਆਂ ਦਾ, ਅਸੀਂ ਉਹਨੂੰ ਕਿੱਦਾਂ ਉਹਨਾਂ ਨੂੰ ਪਾਲਾਂਗੇ ਔਰ ਕਿਸ ਤਰ੍ਹਾਂ ਗਊਆਂ ਦਾ ਸਾਰਾ ਪ੍ਰਬੰਧ ਕੀਤਾ ਜਾਊਗਾ, ਇਹਦੇ ਲਈ ਅਸੀਂ ਬਹੁਤ ਹੀ ਜ਼ਿਆਦਾ ਚਿੰਤਾਜਨਕ ਹਾਂ। ਸਾਡੇ ਪ੍ਰਧਾਨ ਜੀ ਦਾ ਕੱਲ੍ਹ ਅਸੀਂ ਦੇਖਿਆ, ਜਿਨ੍ਹਾਂ ਨੇ ਐਡੀ ਮਿਹਨਤ ਕੀਤੀ, ਕੱਲ੍ਹ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਦਾ ਤਾਂ ਅੱਖਾਂ 'ਚੋਂ ਆਂਸੂ ਆ ਗਏ ਔਰ ਉਹ ਵਿਚਾਰੇ ਬਿਲਕ ਰਹੇ ਸੀ। ਅਸੀਂ ਇਹ ਦੇਖ ਕੇ ਬੜੇ ਹੈਰਾਨ ਸੀ ਕਿ ਐਡੀ ਮਿਹਨਤ ਤੋਂ ਬਾਅਦ ਜਿਹੜੇ ਕੰਮ ਕੀਤੇ ਜਾਂਦੇ ਆ, ਇਹ ਪਤਾ ਨਹੀਂ ਹੁਣ ਭਗਵਾਨ ਦੀ ਕੀ ਮਰਜ਼ੀ ਹੈ, ਕੀ ਹੋਇਆ, ਕਿਉਂ ਹੋਇਆ, ਇਹਦੇ ਬਾਰੇ ਅਸੀਂ ਕੁਝ ਦੱਸ ਨਹੀਂ ਸਕਦੇ। ਮਗਰ ਐਡਾ ਵੱਡਾ ਹਾਦਸਾ ਹੋਇਆ ਔਰ ਐਡਾ ਜ਼ਿਆਦਾ ਨੁਕਸਾਨ ਹੋਇਆ ਕਿ ਮੰਦਿਰ ਸ਼੍ਰੀ ਬਾਬਾ ਭੂਤਨਾਥ ਕਮੇਟੀ ਇਕੱਲੀ ਪੂਰੀ ਨਹੀਂ ਕਰ ਸਕਦੀ। ਆਉਣ ਵਾਲਾ ਟਾਈਮ ਅਸੀਂ ਸੋਚਦੇ ਕਿ ਕਿੱਦਾਂ ਹੋਊਗਾ ਔਰ ਅਸੀਂ ਸਾਰਾ ਸਾਲ ਗਊਆਂ ਦੀ ਪਾਲਣਾ ਕਿੱਦਾਂ ਕਰਾਂਗੇ। ਮੈਂ ਰਾਜਕੁਮਾਰ ਮਹਿਲ, ਸਾਰੇ ਹੀ ਇਲਾਕੇ ਦੇ ਬਹੁ ਭਗਤਾਂ ਨੂੰ ਇਹ ਬੜੀ ਦੁੱਖ ਭਰੀ ਘਟਨਾ ਜਿਹੜੀ ਕਿ ਕੱਲ੍ਹ ਸਵੇਰੇ 3 ਵਜੇ ਵਾਪਰੀ ਹੈ, ਜਿਹਦੇ ਨਾਲ ਸਾਰੇ ਹੀ ਇਲਾਕੇ ਦੇ ਵਿੱਚ ਬਹੁਤ ਹੀ ਦੁੱਖ ਹੋਇਆ। ਸਾਰਿਆਂ ਨੇ ਬਹੁਤ ਹੀ ਇਸ ਦੁੱਖ ਨੂੰ ਮੰਨਿਆ ਕਿ ਜਿਹੜੀ ਕਿ 3 ਵਜੇ ਸਾਰੀ 2 ਸ਼ੈੱਡਾਂ ਦੀ ਤੂੜੀ ਜਿਹੜੀ ਸੀਗੀ ਸੜ ਕੇ ਸਵਾਹ ਹੋ ਗਈ, ਇਹ ਬਹੁਤ ਹੀ ਮਾੜਾ ਕੰਮ ਹੋਇਆ। ਮਨ ਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ। ਤਾਂ ਇਹ ਪਹਿਲਾਂ ਜਿਹੜੀ ਗੋਈ ਤੂੜੀ ਭਰੀ ਗਈ ਹੈ, ਇਹ ਪਹਿਲਾਂ ਸਾਰੇ ਜਿੰਨੇ ਗਊ ਭਗਤ ਸ਼ਹਿਰ ਦੇ ਆ, ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਮਿਹਨਤ ਨਾਲ, ਹਰ ਜਿਹੜੇ ਕੋਲ ਗਿਆ ਉਹਨਾਂ ਨੇ ਸਾਰਿਆਂ ਨੇ ਤੂੜੀ ਲਈ ਪੈਸੇ ਦਿੱਤੇ। ਉਹ ਬੜੇ ਹੀ ਆਰਾਮ ਦੇ ਨਾਲ ਤੂੜੀ ਜਿਹੜੀ ਆ ਪੂਰੇ ਹਾਲ ਹੋ ਗਏ ਸੀ, ਬੜੇ ਹੀ ਸਾਰੇ ਗਊ ਭਗਤ ਖੁਸ਼ ਸੀਗੇ ਕਿ ਪਤਾ ਨਹੀਂ ਕੀ ਘਟਨਾ ਵਾਪਰੀ ਕਿ 3:30 ਵਜੇ ਇਹ ਘਟਨਾ ਵਾਪਰ ਗਈ ਸੀ ਕਿ ਸੜਕ ਤੋਂ ਸਵਾਹ ਹੋ ਗਿਆ। ਹੁਣ ਸਾਨੂੰ ਗਊਸ਼ਾਲਾ ਤੋਂ ਪਹਿਲਾਂ ਹੀ ਬਹੁਤ ਹੀ ਘਾਟੇ 'ਚ ਜਾ ਰਹੀ ਹੈ। ਇਹ ਨਗਰ ਕੌਂਸਲ ਨੂਰ ਮਹਿਲ ਦੀ ਕੈਟਲ ਪਾਉਂਡ ਆ ਜਿਹੜੀ ਕਿ 10-12-13 ਸਾਲ ਤੋਂ ਚੱਲਦੀ ਹੈ, ਉਹਨਾਂ ਦੀਆਂ 2-2.5 ਸੌ ਗਾਈਆਂ ਅਸੀਂ ਉਹਦੀ ਲੁੱਕ ਆਫਟਰ ਕਰਦੇ ਹਾਂ। ਉਹ ਸਾਨੂੰ ਸਾਲ ਬਾਅਦ 9 ਲੱਖ ਰੁਪਈਆ ਚਾਰੇ ਤੂੜੀ ਦਾ ਦੇ ਰਿਹਾ। ਉਸ ਨੂੰ ਵੀ ਤੀਜਾ ਸਾਲ ਚੜ੍ਹ ਗਿਆ ਕਿ 27 ਲੱਖ ਰੁਪਈਆ ਸਾਡਾ ਨਗਰ ਕੌਂਸਲ ਜਿਹੜੀ ਆ ਉਹ ਹਜੇ ਤਾਈਂ ਨਹੀਂ ਦੇ ਰਹੀ, ਉਹਦੇ ਹੱਥ ਜਮ੍ਹਾਂ ਵਾ, ਉਹ ਹਜੇ ਵੀ ਟਾਲ ਮਟੋਲ ਕਰ ਰਹੀ ਆ। ਇਹ ਤੂੜੀ ਦਾ ਪੈਸਾ ਅਸੀਂ ਲੋਕਾਂ ਦੀਆਂ ਮਿਹਨਤਾਂ ਕਰਕੇ ਆਧਾਰ ਫੜ ਕੇ ਕਰਕੇ ਵੀ ਗਊਆਂ ਦੀ ਸਾਲ ਦੇ ਚਾਰੇ ਦੇ ਲਈ ਘੱਟੋ ਘੱਟ ਅਸੀਂ ਇਹ 18-20 ਲੱਖ ਦੀ ਤੂੜੀ ਪਾਈ ਆ। ਲੋਕਾਂ ਨੇ ਦਾਨ ਵੀ ਦਿੱਤਾ, ਬਹੁਤ ਹੀ ਖੁਸ਼ ਹੋ ਕੇ ਦਾਨ ਦਿੱਤਾ। ਪਰ ਹੁਣ ਸਾਨੂੰ ਮੂਹਰੇ ਬਹੁਤ ਹੀ ਮਾੜੀ ਘਟ ਜਿਹੜਾ ਵਕਤ ਆ ਗਿਆ ਕਿ ਅਸੀਂ ਹੁਣ ਮੁੜੀਏ, ਸਾਡੇ 350 ਗਾਈ ਆ, ਜੇ ਗਊ ਮਾਤਾ 350 ਆ, ਇਹਦੇ ਦੇਖਭਾਲ ਅਸੀਂ ਕਿਸ ਤਰ੍ਹਾਂ ਕਰਾਂਗੇ? ਦੇਖੋ ਜੀ, ਇਹ ਗਊ ਮਾਤਾ ਦੀ ਕਿਰਪਾ ਹੀ ਹੋਈ ਆ ਭੋਲੇ ਨਾਥ ਜੀ ਦੀ ਕਿ ਸਾਡਾ ਕੋਈ ਜਾਨੀ ਨੁਕਸਾਨ ਕਿਸੇ ਵਿਅਕਤੀ ਦਾ ਜਾਂ ਗਊ ਮਾਤਾ ਦਾ ਨਹੀਂ ਹੋਇਆ। ਪਰ ਜੇ ਮੌਕੇ 'ਤੇ ਅਸੀਂ ਨਾ ਪਹੁੰਚਦੇ ਤਾਂ ਕੁਛ ਵੀ ਸੰਭਵ ਸੀਗਾ। ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਹੈ ਕਿ ਭਰਪਾਈ ਕਿਵੇਂ ਹੋਵੇਗੀ, ਪ੍ਰਧਾਨ ਜੀ ਨੇ ਬਹੁਤ ਵੱਡੀ ਚਿੰਤਾ ਵਿਅਕਤ ਆਲਰੇਡੀ ਤੁਹਾਡੇ ਸਾਹਮਣੇ ਕਰ ਦਿੱਤੀ ਆ ਕਿ ਇਸ ਦੀ ਭਰਪਾਈ ਕਰਨਾ ਸਾਡੇ ਲਈ ਤਾਂ ਸੰਭਵ ਨਹੀਂ ਹੈ। ਅਤੇ ਅਸੀਂ ਧੰਨਵਾਦੀ ਹਾਂ ਫਿਰ ਵੀ NRI ਵੀਰਾਂ ਦੇ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਇਮਦਾਦ ਭੇਜੀ, ਸਥਾਨਕ ਲੋਕਾਂ ਨੇ, ਗਊ ਭਗਤਾਂ ਨੇ। ਪਰ ਅੱਜ ਜਿਹੜਾ ਹੈਗਾ ਆ, ਤੁਸੀਂ ਜੇ ਕਹੀਏ ਇਹ ਤੂੜੀ ਦਾ ਜਿਹੜਾ ਕਚਰਾ ਆ ਹੁਣ ਸੜਿਆ ਹੋਇਆ ਬਾਹਰ ਕੱਢਣ ਵਾਸਤੇ, ਸਾਨੂੰ ਮੇਰਾ ਖਿਆਲ ਆ ਕਿ 4-5 ਲੱਖ ਰੁਪਏ ਦਾ ਉੱਤੇ ਖਰਚਾ ਆਵੇਗਾ, ਕਿਉਂਕਿ JCB ਤੋਂ ਬਿਨਾਂ ਭਰੀ ਨਹੀਂ ਜਾਣੀ ਹੋਰ। ਅਤੇ ਮੈਂ ਹੋਰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਅਸੀਂ ਸ਼ਿਕਾਇਤ ਕੀਤੀ ਸੀ, ਆਪਣਾ ਮੰਗ ਰੱਖੀ ਸੀ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਕੋਲ, ਸਥਾਨਕ ਸਰਕਾਰਾਂ ਵਿਭਾਗ ਦੇ ਉੱਚ ਅਧਿਕਾਰੀਆਂ ਦੇ ਕੋਲ, ਅਤੇ ਉਹਨਾਂ ਦੀ ਟੀਮ ਨੇ ਵਿਜ਼ਿਟ ਸਾਡੇ ਕੋਲ ਕੀਤਾ ਔਰ ਸਾਡੇ ਨਾਲ ਵਾਅਦਾ ਕੀਤਾ। ਅਤੇ ਇੱਕ ਹੋਰ ਦੱਸਣਾ ਚਾਹੁੰਦਾ ਕਿ ਸਾਡਾ ਪਿਛਲੇ 2 ਸਾਲ ਤੋਂ ਜਿਹੜੀ ਸਾਨੂੰ, ਕਿਉਂਕਿ ਪ੍ਰਧਾਨ ਜੀ ਨੇ ਦੱਸਿਆ ਕਿ ਇਹ ਕੈਟਲ ਪਾਉਂਡ ਆ ਨਗਰ ਕੌਂਸਲ ਦੀ, ਅਸੀਂ ਨਗਰ ਕੌਂਸਲ ਦੀਆਂ ਗਊਆਂ ਦਾ ਧਰਮਾਰਥ ਇਹ ਸੇਵਾ ਕਰ ਰਹੇ ਹਾਂ। ਅਤੇ ਉਹਨਾਂ ਦਾ 2 ਸਾਲ ਦਾ ਜਿਹੜਾ ਹੈਗਾ ਆ ਆਲਰੇਡੀ 9 ਲੱਖ ਰੁਪਇਆ ਪਰ ਈਅਰ ਸਾਨੂੰ ਮਿਲਦਾ ਤੂੜੀ ਚਾਰੇ ਵਾਸਤੇ, ਖਲ ਵਾਸਤੇ, ਵੜੇਵਿਆਂ ਵਾਸਤੇ। ਤੀਸਰਾ ਸਾਲ ਜਿਹੜਾ ਬਜਟ ਨਵਾਂ ਸ਼ੁਰੂ ਹੋ ਗਿਆ, ਭਾਵ 27 ਲੱਖ ਰੁਪਇਆ ਤਾਂ ਸਾਡਾ ਨਗਰ ਕੌਂਸਲ ਵੱਲ ਉਹੀ ਬਣਦਾ। ਇਸ ਤੋਂ ਇਲਾਵਾ ਤੁਸੀਂ ਦੇਖਿਆ ਲਾਈਵ ਕਵਰੇਜ ਤੁਸੀਂ ਕੀਤੀ ਆ ਅੱਜ ਦੀ, ਤੁਸੀਂ ਦੇਖਿਆ ਜਿਹੜੀਆਂ ਸ਼ੈੱਡਾਂ ਦੇ ਥੱਲੇ ਕੈਂਚੀਆਂ ਵਗੈਰਾ ਜਾਂ ਐਂਗਲ ਲੱਗੇ ਹੁੰਦੇ ਉਹ ਸਾਰੇ ਮੈਲਟ ਹੋ ਗਏ ਆ।
ਅੱਜ ਦੀ ਡੇਟ ਦੇ ਵਿੱਚ ਜੇ ਅਸੀਂ ਉਹਨੂੰ ਸਾਫ਼ ਵੀ ਕਰਾਉਣਾ ਸਾਨੂੰ ਦੋਨੋਂ ਸ਼ੈੱਡਾਂ ਦੀਆਂ ਜਿਹੜੀਆਂ ਉੱਪਰ ਚਾਦਰਾਂ ਵਗੈਰਾ ਨੇ ਉਹਨਾਂ ਨੂੰ ਉਤਾਰਨਾ ਪਏਗਾ, ਉਹ ਵੀ ਖਰਚਾ ਹੈ। ਉਸ ਤੋਂ ਬਾਅਦ ਕਿਉਂਕਿ ਅਸੀਂ ਉਹ ਰਿਸਕ ਨਹੀਂ ਲੈ ਸਕਦੇ ਕਿਉਂਕਿ ਜਿਹੜੀ ਮੈਲਟ ਹੋ ਚੁੱਕੀ ਜੀ ਜਾਂ ਕਿਸੇ ਵੇਲੇ ਵੀ ਛੱਤ ਜਿਹੜੀ ਆ ਥੱਲੇ ਸ਼ੈੱਡ ਡਿੱਗ ਸਕਦੀ। ਅੰਮ੍ਰਿਤਸਰ ਕੇ ਪੁਤਲੀ ਘਰ ਖੇਤਰ ਮੇ ਖਾਲਸਾ ਕਾਲਜ ਫਾਰ ਵੁਮੈਨ ਕੇ ਸਾਥ ਵਾਲੀ ਗਲੀ ਮੇ ਇੱਕ ਰੈਡੀਮੇਡ ਕੱਪੜੇ ਕੇ ਸ਼ੋਰੂਮ ਮੇ ਆਗ ਲਗਨੇ ਕਾ ਮਾਮਲਾ ਸਾਹਮਣੇ ਆਇਆ ਹੈ। ਗੌਰਤਲਬ ਰਹੇ ਕਿ ਆਗ ਇਤਨੀ ਭਿਆਨਕ ਥੀ ਕਿ ਸ਼ੋਰੂਮ ਕੇ ਅੰਦਰ ਜਿਤਨਾ ਵੀ ਕੱਪੜੇ ਕਾ ਸਾਮਾਨ ਪੜਾ ਥਾ ਜਲ ਕਰ ਰਾਖ ਹੋ ਗਿਆ। ਤੋ ਵਹੀਂ ਸੂਚਨਾ ਮਿਲਨੇ ਪਰ ਦਮਕਲ ਵਿਭਾਗ ਕੇ ਅਧਿਕਾਰੀ ਮੌਕੇ ਪਰ ਪਹੁੰਚੇ ਔਰ ਆਗ ਬੁਝਾਨੇ ਕੀ ਕੋਸ਼ਿਸ਼ ਸ਼ੁਰੂ ਕਰ ਦੀ। ਇਸ ਦੌਰਾਨ ਦਮਕਲ ਵਿਭਾਗ ਕੇ ਅਧਿਕਾਰੀਓ ਨੇ ਪੱਤਰਕਾਰੋਂ ਕੋ ਜਾਣਕਾਰੀ ਦੇਤੇ ਹੋਏ ਬਤਾਇਆ ਕਿ ਉਨ੍ਹੇ ਗਤ ਸਾਏ ਕਰੀਬ 6:30 ਵਜੇ ਸੂਚਨਾ ਮਿਲੀ ਥੀ ਕਿ ਖਾਲਸਾ ਕਾਲਜ ਫਾਰ ਵੁਮੈਨ ਕੇ ਸਾਥ ਵਾਲੀ ਗਲੀ ਮੇ ਇੱਕ ਰੈਡੀਮੇਡ ਸ਼ੋਰੂਮ ਮੇ ਆਗ ਲੱਗ ਗਈ ਹੈ। ਵੀ ਉਹਨਾਂ ਨੇ ਕਿਹਾ ਕਿ ਵੀ ਮੌਕੇ ਪਰ ਪਹੁੰਚ ਗਏ ਔਰ ਉਹਨਾਂ ਨੇ ਆਗ ਬੁਝਾਨੇ ਕਾ ਕੰਮ ਸ਼ੁਰੂ ਕਰ ਦਿਆ। उन्होंने कहा कि आग बुझाने के लिए फायर ब्रिगेड की 5 गाड़ियां लग चुकी हैं। वहीं उन्होंने कहा कि उन्होंने काफ़ी मुश्किल से 60% आग पर काबू पाया। उन्होंने कहा कि शोरूम के मालिक का काफ़ी नुकसान हुआ है, फिलहाल आग लगने का कारण पता नहीं चल सका है। अमृतसर से हलचल के लिए सुनील खोसला की रिपोर्ट। ਸਰ ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੈਰੀ ਫੈਰੋਗੇਟ ਢਾਬਾ ਸੀ ਰੰਗ। ਸਾਨੂੰ 6:30 ਵਜੇ ਇਤਲਾਹ ਮਿਲੀ ਹੈ ਕਿ ਖਾਲਸਾ ਕੋਲੇ ਵੂਮੈਨ ਦੇ ਨਾਲ ਜਿਹੜਾ ਬਾਜ਼ਾਰ ਪੈਂਦਾ ਕੱਪੜੇ ਦਾ ਬਾਜ਼ਾਰ, ਉਹਦੇ ਵਿੱਚ ਅੱਗ ਲੱਗੀ ਹੈ। ਜਦੋਂ ਆ ਕੇ ਦੇਖਿਆ ਤਾਂ ਸ਼ੋਰੂਮ ਹੈਗਾ ਸੀ, ਕੱਪੜੇ ਦਾ ਬਹੁਤ ਭਿਆਨਕ ਅੱਗ ਲੱਗੀ ਹੈ। ਅਜੇ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹਨਾਂ ਦਾ ਕੰਟਰੋਲ ਨਹੀਂ ਹੋ ਪਾ ਰਿਹਾ। ਜਾਂ ਤਾਂ 60% ਅੱਗ ਦੇ ਕੰਟਰੋਲ ਕਰ ਦਿੱਤਾ ਗਿਆ, 30-40% ਰਹਿ ਗਿਆ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਟਰੋਲ ਕਰਨ ਦੀ। ਪਹਿਲੇ ਵੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ? ਜਾਨੀ ਨੁਕਸਾਨ ਦਾ ਬਚਾਇਆ ਸਰ, ਮਾਲੀ ਨੁਕਸਾਨ ਹੋਇਆ, ਉਹ ਬਸ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹੀਂ ਆ ਰਹੀ ਪੰਜਾਬੀ ਫਿਲਮ ਅੱਲੜ ਵਰੇਸ ਕੀ ਪੂਰੀ ਸਟਾਰ ਕਾਸਟ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੇ ਨਤਮਸਤਕ ਹੋਣੇ ਕੇ ਲੀਏ ਪਹੁੰਚੇ। ਇਸ ਦੌਰਾਨ ਉਹਨਾਂ ਗੁਰੂ ਘਰ ਮੇ ਮੱਥਾ ਟੇਕ ਵਾਹਿਗੁਰੂ ਜੀ ਕਾ ਆਸ਼ੀਰਵਾਦ ਪ੍ਰਾਪਤ ਕੀਆ। ਇਸ ਅਵਸਰ ਪਰ ਫਿਲਮ ਕੇ ਹੀਰੋ ਜਿੰਮੀ ਸ਼ਰਮਾ ਨੇ ਕਿਹਾ ਕਿ ਉਨਕੀ ਯੇ ਫਿਲਮ ਇੰਟਰਟੇਨਮੈਂਟ ਕੇ ਸਾਥ ਸਾਥ ਲੋਗੋਂ ਕੋ ਇੱਕ ਅੱਛਾ ਸੰਦੇਸ਼ ਵੀ ਦੇਗੀ। ਉਹਨਾਂ ਨੇ ਕਿਹਾ ਕਿ ਵੇ ਆਪਣੇ ਕੰਫਰਟ ਜ਼ੋਨ ਸੇ ਹਟ ਕਰ ਇੱਕ ਅਲੱਗ ਤਰ੍ਹਾਂ ਕਾ ਕਿਰਦਾਰ ਨਿਭਾ ਰਹੇ ਹੈ, ਜਿਸੇ ਕਰਤੇ ਸਮੇਂ ਉਹਨੇ ਕਾਫੀ ਚੈਲੰਜ ਕਾ ਸਾਹਮਣਾ ਕਰਨਾ ਪੜਾ। ਉਹਨਾਂ ਨੇ ਕਿਹਾ ਕਿ ਉਹਨੇ ਉਮੀਦ ਹੈ ਕਿ ਉਨਕੀ ਯੇ ਫਿਲਮ ਲੋਗੋਂ ਕੋ ਕਾਫੀ ਪਸੰਦ ਆਏਗੀ। ਇਸ ਮੌਕੇ ਪਰ ਰਾਜਾ ਧਾਰੀਵਾਲ, ਤਰਸੇਮਪਾਲ ਔਰ ਡਾਇਰੈਕਟਰ ਸ਼ਿਵ ਸ਼ਰਮਾ ਵੀ ਮੌਜੂਦ ਰਹੇ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਸਭ ਤੋਂ ਪਹਿਲਾਂ ਤਾਂ ਫਤਿਹ ਕੁਰਬਾਨ ਹੋ ਗਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੇ ਹਾਂ ਕਿਉਂਕਿ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ 31 ਮਈ ਨੂੰ ਅੱਲੜ ਵਰੇਸ। ਅਸੀਂ ਜਦੋਂ ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਜਾਂ ਕੋਈ ਵੀ ਐਸਾ ਸ਼ੁਭ ਕਰਮ ਕਰਦੇ ਹਾਂ ਤਾਂ ਅਸੀਂ ਪਹਿਲਾਂ ਮਹਾਰਾਜ ਦਾ, ਬਾਬਿਆਂ ਦਾ, ਹਰਿਮੰਦਰ ਸਾਹਿਬ ਆ ਕੇ ਆਸ਼ੀਰਵਾਦ ਲੈਂਦੇ ਹਾਂ। ਸੋ ਉਹਨਾਂ ਦੇ ਕਹਿੰਦੇ ਹੱਥ ਤੋਂ ਬਿਨਾਂ ਕੋਈ ਕਾਰਜ ਸਿਰੇ ਨਹੀਂ ਚੜ੍ਹਦਾ। ਸੋ ਅਸੀਂ ਸਾਰੀ ਟੀਮ ਅੱਜ ਆਸ਼ੀਰਵਾਦ ਲੈਣ ਆਈ ਹੈ। ਮੈਂ ਜਿੰਮੀ ਸ਼ਰਮਾ, ਜਾਨਵੀਰ ਸਾਡੇ ਡਾਇਰੈਕਟਰ ਸਾਹਿਬ, ਸ਼ਿਵਮ ਸ਼ਰਮਾ, ਗੁਰਮੀਤ ਜੀ ਪ੍ਰੋਡਕਸ਼ਨ ਇੰਚਾਰਜ। ਸੋ ਸਾਡਾ ਸਭ ਤੋਂ ਵੱਡਾ ਮੋਟਿਵ ਇਹੀ ਸੀ ਕਿ ਅੱਜ ਅਸੀਂ ਬਾਬਿਆਂ ਦੇ ਚਰਨਾਂ ਚਾਹੀਏ ਅਤੇ ਆਸ਼ੀਰਵਾਦ ਲਈਏ। ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈ? ਮੈਂ ਇਹਦੇ ਵਿੱਚ ਹੀਰੋ ਦੇ ਫਾਦਰ ਦਾ ਕਿਰਦਾਰ ਕਰ ਰਿਹਾ ਅਤੇ ਬਹੁਤ ਵਧੀਆ ਕਿਰਦਾਰ ਹੈ। ਐਕਚੁਅਲੀ ਤਾਂ ਸਾਰੀ ਫਿਲਮ ਹੀ ਬਹੁਤ ਵਧੀਆ ਕਿਉਂਕਿ ਇਹ ਸਮਾਜਿਕ ਫਿਲਮ ਹੈ, ਸਾਡੇ ਰਿਸ਼ਤਿਆਂ ਦੀ ਗੱਲ ਕਰਦੀ ਹੈ, ਸਾਡੇ ਸੱਭਿਆਚਾਰ ਨਾਲ ਜੁੜੀ ਫਿਲਮ ਹੈ ਅਤੇ ਰਿਸ਼ਤਿਆਂ ਦੀ ਮਹੱਤਤਾ ਬਾਰੇ ਗੱਲ ਕਰਦੀ ਹੈ। ਸੋ ਮੇਨ ਇਹਦਾ ਇਹੀ ਹੈ, ਜਿਹੜੀ ਕਮਿੰਗ ਜਨਰੇਸ਼ਨ ਹੈ, ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ, ਉਹਨਾਂ ਦੇ ਕਿੱਦਾਂ ਦੇ ਕਾਰਜ ਹੋਣੇ ਚਾਹੀਦੇ ਨੇ, ਮਾਂ ਬਾਪ ਨਾਲ ਉਹਨਾਂ ਦਾ ਕੀ ਸੰਬੰਧ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਮਾਂ ਬਾਪਾਂ ਦਾ ਆਪਣੇ ਬੱਚਿਆਂ ਪ੍ਰਤੀ ਕਿਸ ਤਰ੍ਹਾਂ ਦਾ ਰਵੱਈਆ ਹੋਣਾ ਚਾਹੀਦਾ, ਇਹ ਸਭ ਕਾਸੇ ਦੀ ਗੱਲ ਕਰਦੀ ਫਿਲਮ ਹੈ। ਸੁਨੀਤਾ ਨੂੰ ਕੀ ਮੈਸੇਜ ਦੇਣਾ?
ਸਰੋਤਿਆਂ ਨੂੰ ਮੈਸੇਜ ਇਹੀ ਹੈ, ਮੈਂ ਐਕਚੁਅਲੀ ਅਸੀਂ ਫਿਲਮ ਦੇ ਜ਼ਰੀਏ ਹੀ ਮੈਸੇਜ ਅਸੀਂ ਆਪਣੇ ਆਪ 'ਚ ਇੰਨੇ ਕੋਈ ਵੱਡੇ ਨਹੀਂ, ਪਰ ਸਾਡੇ ਸਾਰਾ ਇੱਕ ਸਮੂਹ ਹੈ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਕ ਅੱਛੀ ਫਿਲਮ ਬਣਾਉਣ ਦੀ ਸਿੱਖਿਆ ਦਾਇਕ ਫਿਲਮ ਬਣਾਉਣ ਦੀ, ਅਤੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਫਿਲਮ ਕੱਤੀ ਮੈਨੂੰ ਜ਼ਰੂਰ ਸਿਨੇਮਾ ਘਰਾਂ ਵਿੱਚ ਦੇਖਣਾ ਹੈ, ਕਿਉਂਕਿ ਇਹ ਤੁਹਾਡੀ ਫਿਲਮ ਹੈ, ਉਹਨਾਂ ਦੀ ਆਪਣੀ ਫਿਲਮ ਹੈ, ਉਹਨਾਂ ਦੇ ਸੁਭਾਅ ਦੀ ਗੱਲ ਕਰਦੀ ਫਿਲਮ ਹੈ, ਰਿਸ਼ਤਿਆਂ ਦੀ ਬਾਤ ਪਾਉਂਦੀ ਫਿਲਮ ਹੈ। ਸੋ ਮੈਂ ਫਿਰ ਇੱਕ ਵਾਰ ਸਾਰਿਆਂ ਨੂੰ ਫਿਰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਕੱਤੀ ਮੈਨੂੰ ਨੇੜਲੇ ਸਿਨੇਮਾ ਘਰਾਂ 'ਚ ਜਾ ਕੇ ਸਾਡੀ ਫਿਲਮ ਨੂੰ ਜ਼ਰੂਰ। ਬਸ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਅੱਲੜ ਵਰੇਸ, ਅਸੀਂ ਬਾਬਿਆਂ ਦੇ ਦਰਬਾਰ ਆਏ ਹਾਂ, ਇੱਥੋਂ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਅੱਗੇ ਪ੍ਰਮੋਸ਼ਨ ਸਟਾਰਟ ਕਰਨੀ ਹੈ। ਅਤੇ ਅਕਸਰ ਐਂ ਹੀ ਕਰੀਦਾ ਕਿ ਜਦੋਂ ਵੀ ਕੋਈ ਚੰਗਾ ਕੰਮ ਕਰੀਦਾ ਆਪਣੀ ਲਾਈਫ ਦਾ ਵੀ ਹੋਵੇ ਕੋਈ, ਤਾਂ ਵੀ ਅਸੀਂ ਇੱਥੇ ਮੱਥਾ ਟੇਕਣ ਆਈਦਾ, ਅਤੇ ਜਦੋਂ ਕੋਈ ਫਿਲਮ ਆਉਣੀ ਹੁੰਦੀ ਵੀ ਤਾਂ ਵੀ ਆਸ਼ੀਰਵਾਦ ਲੈਣ ਆਈਦਾ, ਅਤੇ ਸਾਰਾ ਕੁਝ ਵਧੀਆ ਹੀ ਹੁੰਦਾ ਜਦੋਂ ਇੱਥੋਂ ਆਸ਼ੀਰਵਾਦ ਮਿਲ ਜਾਵੇ। ਸਰ ਫਿਲਮ 'ਚ ਕਿਸ ਤਰ੍ਹਾਂ ਦਾ ਤੁਹਾਡਾ ਕਿਰਦਾਰ ਨਿਭਾਇਆ? ਮੇਰਾ ਕਿਰਦਾਰ, ਮੇਰੇ ਕਰੈਕਟਰ ਦਾ ਨਾਂ ਹੈ ਬਾਜ਼ ਹੈ, ਅਤੇ ਬਹੁਤ ਸਾਰੇ ਸ਼ੇਡਸ ਨੇ, ਅਤੇ ਮੈਂ ਪਹਿਲੀ ਵਾਰੀ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਕੰਮ ਕਰਿਆ, ਅਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ ਨੇ ਇਸ ਫਿਲਮ ਤੋਂ ਅਤੇ ਆਪਣੇ ਕਿਰਦਾਰ ਤੋਂ ਕਿ ਮੇਰਾ ਇਹ ਨਵਾਂ ਰੂਪ ਆਡੀਅੰਸ ਨੂੰ ਪਸੰਦ ਆਊ। 31 ਮਈ ਨੂੰ ਰਿਲੀਜ਼ ਹੋ ਰਹੀ ਹੈ ਜੀ। ਸ਼ੂਟਿੰਗ ਚੰਡੀਗੜ੍ਹ ਹੋਈ ਹੈ, ਚੰਡੀਗੜ੍ਹ ਦੇ ਆਲੇ ਦੁਆਲੇ ਕਾਫੀ ਪਿੰਡਾਂ 'ਚ ਹੋਈ ਹੈ, ਖਰੜ, ਹੋਰ ਕਿਹੜੀ ਕਿਹੜੀ ਲੋਕੇਸ਼ਨ, ਅਮਲੋਹ, ਇੱਕ ਖਾਸ ਤੌਰ 'ਤੇ ਅਮਲੋਹ 'ਚ ਜਿਹੜੇ ਸਾਡੇ ਪ੍ਰੋਡਿਊਸਰ ਸਾਹਿਬ ਨੇ ਉਹਨਾਂ ਦਾ ਪਿੰਡ ਹੈ, ਅਤੇ ਉੱਥੇ ਆਈ ਥਿੰਕ 10 ਕੁ ਦਿਨ ਦਾ ਸ਼ੂਟ ਉੱਥੇ ਸੀਗਾ, ਅਤੇ ਬਾਕੀ ਪੰਜਾਬ 'ਚ ਹੀ ਹੋਈ ਹੈ ਸਾਰੀ ਸ਼ੂਟ। ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਲੋਕਾਂ ਨੂੰ ਆਪਾਂ ਤਾਂ ਕੌਣ ਹੁੰਦੇ ਹਾਂ ਮੈਸੇਜ ਦੇਣ ਵਾਲੇ, ਬਟ ਆਪਾਂ ਇੱਕ ਫਿਲਮ ਬਣਾਈਏ ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਮੀਨਿੰਗਫੁਲ ਸਿਨੇਮਾ, ਅਦਰਵਾਈਜ਼ ਸਿਨੇਮਾ ਇਜ਼ ਅ ਸੋਰਸ ਆਫ ਐਂਟਰਟੇਨਮੈਂਟ, ਜੇ ਐਂਟਰਟੇਨਮੈਂਟ ਦੇ ਨਾਲ ਕੁਛ ਮੀਨਿੰਗ, ਕੁਛ ਮੈਸੇਜਿਸ ਹੋਣ, ਸਮਾਜ ਨੂੰ ਸੇਧ ਦੇਣ ਵਾਲੀ ਕੋਈ ਗੱਲ ਹੋਵੇ, ਤਾਂ ਬਹੁਤ ਸੋਨੇ ਅਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਅਤੇ ਇਹ ਫਿਲਮ ਵੀ ਪਰਿਵਾਰਿਕ ਕਦਰਾਂ ਕੀਮਤਾਂ ਦੀ ਗੱਲ ਕਰਦੀ ਹੈ, ਜਿੱਦਾਂ ਅੱਜ ਕੱਲ੍ਹ ਰਿਸ਼ਤਿਆਂ ਦੇ ਜਿਹੜੇ ਮੋਹ ਤੰਦਾਂ ਘੱਟਦੀਆਂ ਜਾ ਰਹੀਆਂ, ਖੁੱਸਦੀਆਂ ਜਾ ਰਹੀਆਂ, ਅਤੇ ਇਸ ਫਿਲਮ ਦੇ ਰਾਹੀਂ ਕਾਫੀ ਮੈਸੇਜਿਸ ਵੀ ਨੇ ਐਂਟਰਟੇਨਮੈਂਟ ਦੇ ਨਾਲ ਨਾਲ, ਅਤੇ ਪਿਆਰ, ਸ਼ਿੱਦਤ ਵਾਲਾ ਪਿਆਰ, ਬਹੁਤ ਸਾਰੇ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਖੁੱਸਦੀਆਂ ਜਾ ਰਹੀਆਂ ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਰ ਇਸ ਤੋਂ ਪਹਿਲਾਂ ਵੀ ਫਿਲਮਾਂ ਜਿਹੜੀਆਂ ਤੁਹਾਡੇ ਕੰਮ ਕੀਤੀਆਂ ਉਹਨਾਂ ਫਿਲਮਾਂ ਬਾਰੇ ਦੱਸ। ਫਿਲਮਾਂ ਹੁਣ ਰੀਸੈਂਟਲੀ ਮੌਜਾਂ ਹੀ ਮੌਜਾਂ ਰਿਲੀਜ਼ ਹੋਈ ਸੀਗੀ ਗਿੱਪੀ ਬਾਈ ਦੇ ਨਾਲ, ਉਦੋਂ ਪਹਿਲੇ 25 ਕਿੱਲੇ, ਹੋਏ ਹੋਏ ਪਿਆਰ ਹੋ ਗਿਆ, ਮਰ ਜਾਵਾਂ ਗੁੜ ਖਾ ਕੇ, ਰਹੇ ਚੜ੍ਹਦੀ ਕਲਾ ਪੰਜਾਬ ਦੀ, ਕਾਫੀ ਸਾਰੀਆਂ ਫਿਲਮਾਂ। ਦੇਖੋ ਸਾਡੀ ਫਿਲਮ ਆ ਰਹੀ ਜੀ ਅੱਲੜ ਵਰੇਸ, ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ, ਜਿਹਨਾਂ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਬਸ ਸਾਡੀ ਫਿਲਮ ਸੁਪਰਹਿਟ ਹੋ ਜਾਣੀ ਹੈ, ਅਤੇ ਜਿੰਨਾ ਸੋਹਣਾ ਨਾਮ ਹੈ ਉੰਨੀ ਸੋਹਣੀ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਤੁਸੀਂ ਪੂਰੀ ਫੈਮਿਲੀ ਦੇ ਨਾਲ ਦੇਖ ਸਕਦੇ ਹੋ, ਅਤੇ ਬਹੁਤ ਸੋਹਣੇ ਮੈਸੇਜ ਹੈ ਨਾ, ਜੋ ਰਿਸ਼ਤੇ ਨਾਤੇ ਅੱਜ ਕੱਲ੍ਹ ਦੇ ਦੌਰ 'ਚ ਕਿਤੇ ਗੁੰਮ ਹੋ ਗਏ ਨੇ, ਉਹ ਸਾਰਾ ਕੁਛ ਇਹਨੂੰ ਦੇਖਣ 'ਚ ਮਿਲੇਗਾ। ਸਰ ਜੋ ਮੈਸੇਜ ਕੀ ਦੇਣਾ ਚਾਹੁੰਦੇ ਹੋ? ਮੈਸੇਜ ਇਹ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਅੱਜ ਦੇ ਡੇਟ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਤੁਸੀਂ ਫਿਲਮ ਦੇਖ ਸਕਦੇ ਹੋ। ਟ੍ਰੇਲਰ ਨੂੰ ਬਹੁਤ ਹੀ ਹੁੰਗਾਰਾ ਮਿਲਿਆ, ਬਹੁਤ ਵਧੀਆ ਲੱਗ ਰਿਹਾ ਲੋਕਾਂ ਨੂੰ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਟ੍ਰੇਲਰ ਵੀ ਸਾਡਾ ਬਹੁਤ ਸੋਹਣਾ ਹੈ, ਸਾਡੀ ਟੀਮ, ਸਾਡਾ ਵਰਕ ਬਹੁਤ ਸੋਹਣਾ ਹੈ, ਟ੍ਰੇਲਰ ਇੰਨਾ ਪਸੰਦ ਕਰਿਆ ਜਾ ਰਿਹਾ, ਕੱਲ੍ਹ ਸਾਡਾ ਟਾਈਟਲ ਸੌਂਗ ਰਿਲੀਜ਼ ਹੋਇਆ, ਇੰਨਾ ਪਸੰਦ ਆਇਆ, ਇੰਨੇ ਫੋਨ ਆ ਰਹੇ ਜਿੰਮੀ ਭਾਅ ਜੀ ਨੂੰ, ਜਾਨਵੀ ਨੂੰ, ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਸਾਨੂੰ ਖੁਸ਼ੀ ਹੈ ਕਿ ਜੇ ਸਾਡਾ ਕੰਮ ਕਰਿਆ ਵਾ ਲੋਕਾਂ ਨੂੰ ਪਸੰਦ ਆ ਰਿਹਾ, ਸਾਡਾ ਯੂਥ ਜੋ ਉਸ ਗਾਣੇ ਨੂੰ ਇੰਜੋਏ ਕਰ ਰਹੇ, ਰੀਲਾਂ ਬਣ ਰਹੀਆਂ ਨੇ। ਅਸੀਂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਹਾਂ, ਜਦੋਂ ਵੀ ਕੋਈ ਔਂਕੜਾਂ ਆਈਆਂ ਨੇ ਜਾਂ ਆਉਂਦੀਆਂ ਨੇ, ਅਸੀਂ ਹਮੇਸ਼ਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਅਤੇ ਜਦੋਂ ਕੋਈ ਅੱਛਾ ਵਕਤ ਵੀ ਆਉਣ ਵਾਲਾ ਹੁੰਦਾ ਅਸੀਂ ਆਸ਼ੀਰਵਾਦ ਜ਼ਰੂਰ ਲੈਣ ਆਉਂਦੇ ਹਾਂ। ਸੋ ਉਸੀ ਥਿੰਕਿੰਗ ਦੇ ਨਾਲ ਔਰ ਉਸੀ ਸ਼ਰਧਾ ਭਾਵ ਦੇ ਨਾਲ ਅਸੀਂ ਇੱਥੇ ਦਰਬਾਰ ਸਾਹਿਬ ਆਏ ਹਾਂ, ਔਰ ਸਾਡੀ ਫਿਲਮ ਆ ਰਹੀ ਹੈ ਜੀ 31 ਮਈ ਨੂੰ, ਅਤੇ ਅਸੀਂ ਚਾਹਵਾਂਗੇ ਕਿ ਤੁਸੀਂ ਸਾਰੇ ਜ਼ਰੂਰ ਦੇਖੋ। ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਕਿਰਦਾਰ? ਮੇਰਾ ਕਿਰਦਾਰ ਨੂਰ ਦਾ ਏ,
ਅਤੇ ਜਿਹਦੇ ਵਿੱਚ ਦੋ ਡਿਫਰੈਂਟ ਸ਼ੇਡਸ ਨੇ ਕੁੜੀ ਦੇ ਕਿ ਜਦੋਂ ਉਸਦੀ ਜ਼ਿੰਦਗੀ ਹਰੀ ਭਰੀ ਹੁੰਦੀ ਹੈ, ਇੱਕ ਅਨਾਥ ਹੁੰਦੀ ਹੈ ਕੁੜੀ, ਅਤੇ ਜਦੋਂ ਉਸਦੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀ ਉਹਨੂੰ ਅਹਿਮੀਅਤ ਪਤਾ ਲੱਗਦੀ ਹੈ ਕਿ ਮਾਂ ਬਾਪ ਕੀ ਨੇ, ਜਾਂ ਉਹਦੀ ਜ਼ਿੰਦਗੀ ਅੱਗੇ ਕਿਵੇਂ ਚੇਂਜ ਹੁੰਦੀ ਹੈ ਅਤੇ ਕਿਵੇਂ ਉਹਦੇ 'ਚ ਬਦਲਾਅ ਆਉਂਦਾ, ਕਿਵੇਂ ਉਹਦੀ ਇੱਕ ਸਾਦੀ ਜ਼ਿੰਦਗੀ ਦੇ ਵਿੱਚ ਰੰਗ ਭਰਾਉਂਦੇ ਨੇ, ਸੋ ਬਹੁਤ ਸੋਹਣਾ ਕਰੀਦਾਰ ਹੈ ਔਰ ਸਾਰਿਆਂ ਨੂੰ ਜ਼ਰੂਰ ਪਸੰਦ ਆ। ਮੈਸੇਜ ਕੀ ਦੇਣਾ ਚਾਹੁੰਦੇ ਹੋ ਆਪਣੇ? ਅੱਜ ਜਿੱਥੇ ਜਿਵੇਂ ਜਿੰਮੀ ਸ਼ਰਮਾ ਜੀ ਨੇ ਗੱਲ ਕਹੀ ਕਿ ਰਿਸ਼ਤਿਆਂ ਦੀ ਜਿੱਥੇ ਬੌਂਡਿੰਗ ਹੈ ਜਾਂ ਮਜ਼ਬੂਤੀ ਆ, ਉਹ ਕਿਤੇ ਨਾ ਕਿਤੇ ਗੁੰਮ ਰਹੀ ਹੈ, ਸੋ ਇਹ ਫਿਲਮ ਬਹੁਤ ਵਧੀਆ ਇੱਕ ਤਰੀਕਾ ਹੈ ਸਾਡੇ ਯੂਥ ਨੂੰ ਸਮਝਾਉਣ ਦਾ ਕਿ ਜਿਹੜੀ ਚੀਜ਼ ਗੁੰਮ ਹੋ ਰਹੀ ਹੈ ਅਸੀਂ ਉਹਨੂੰ ਕਿਵੇਂ ਬਚਾ ਸਕਦੇ ਹਾਂ ਔਰ ਕਿਵੇਂ ਦੁਬਾਰਾ ਜ਼ਿੰਦਾ ਕਰ ਸਕਦੇ ਹਾਂ। ਮਾਂ ਚਿੰਤਪੁਰਨੀ ਜੀ ਕੀ ਜਯੰਤੀ ਕੇ ਉਪਲਕਸ਼ ਮੇਂ ਜੋਤੀ ਚੱਡਾ ਪਰਿਵਾਰ ਕੀ ਔਰ ਸੇ ਜੈ ਸ਼੍ਰੀ ਮਹਾਕਾਲ ਧਾਮ ਮਾਈ ਹੀਰਾ ਗੇਟ ਜਲੰਧਰ ਵੀ ਵਿਸ਼ਾਲ ਭੰਡਾਰੇ ਕਾ ਆਯੋਜਨ ਕੀਆ ਗਿਆ। ਇਸ ਮੌਕੇ ਪਰ ਜੋਤੀ ਚੱਡਾ ਨੇ ਸਭ ਪਰਿਵਾਰ ਪੂਜਾ ਅਰਚਨਾ ਕਰ ਇਸ ਲੰਗਰ ਕਾ ਸ਼ੁਭਾਰੰਭ ਕੀਆ ਔਰ ਆਪਣੇ ਘਰ ਕਮਲੋ ਸੇ ਲੋਗੋ ਮੇਂ ਬਾਂਟਾ। ਇਸ ਮੌਕੇ ਪਰ ਦਿਨੇਸ਼ ਖੰਨਾ, ਟਿੰਕੂ ਸੂਰੀ, ਵਿਵੇਕ ਰਵਿੰਦਰ, ਜਤਿੰਦਰ ਪਟੇਲ, ਗੌਰਵ ਸ਼ਰਮਾ, ਦੀਪਕ ਔਰ ਪਰਿਵਾਰਿਕ ਸਦੱਸਿਓ ਮੇਂ ਜੋਤੀ ਚੱਡਾ, ਪਿਊਸ਼ ਚੱਡਾ, ਪੂਨਮ ਸੂਰੀ, ਰਿਸ਼ਭ ਚੱਡਾ, ਵਿਸ਼ਾਲ ਸੂਰੀ, ਰਿਤੂ ਸੂਰੀ, ਸੁਨੀਤਾ ਖੰਨਾ, ਦੀਪਤੀ ਕੌਸ਼ਲ ਵੀ ਮੌਜੂਦ ਰਹੀ। ਜਲੰਧਰ ਸੇ ਹਲਚਲ ਕੀ ਲਈ ਕੈਮਰਾਮੈਨ ਸੁਰੇਂਦਰ ਬਾਬਾ ਕੀ ਰਿਪੋਰਟ। ਜੈ ਮਾਤਾ ਦੀ, ਜੈ ਸ਼ਿਵ ਸ਼ੰਕਰ। ਅੱਜ ਸ਼੍ਰੀ ਛਿੰਨ ਮਸਤਕਾ ਜਯੰਤੀ ਦੇ ਉਪਲਕਸ਼ 'ਚ ਬਹੁਤ ਵਿਸ਼ਾਲ ਮਾਂ ਦਾ ਹਿਮਾਚਲ ਛਿੰਨ ਮਸਤਕਾ ਧਾਮ ਦੇ ਵਿੱਚ ਮੇਲਾ ਲੱਗਾ ਹੈ। ਸਾਰੇ ਦੇਸ਼ ਨੂੰ ਮਾਂ ਛਿੰਨ ਮਸਤਕਾ ਜੀ ਦੇ ਜਨਮ ਦਿਨ ਦੀ ਢੇਰ ਸਾਰੀ ਵਧਾਈਆਂ। ਅਸੀਂ ਅੱਜ ਮਾਈਨਾ ਗੇਟ ਸ਼੍ਰੀ ਮਹਾਕਾਲ ਧਾਮ ਦੇ ਵਿੱਚ ਪੋਦੇ ਨਾਲ ਜੀ ਅਤੇ ਮਾਂ ਚਿੰਤਪੁਰਨੀ ਜੀ ਦੀ ਕਿਰਪਾ ਦੇ ਨਾਲ ਭਵਿਆ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਹੈ। ਸਾਰੇ ਦੇਸ਼ ਵਾਸੀਆਂ ਨੂੰ ਢੇਰ ਸਾਰੀਆਂ ਵਧਾਈਆਂ। ਜੈ ਮਾਤਾ ਦੀ, ਜੈ ਕਰੋ ਸ਼੍ਰੀ ਮਹਾਕਾਲ ਜੀ ਦਾ। ਜੈ ਮਾਤਾ ਦੀ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਮਾਂ ਚਿੰਤਪੁਰਨੀ ਮਾਤਾ ਜੀ ਦਾ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਔਰ ਮਾਹੀਰਾ ਗੇਟ ਕੀ ਮਹਾਕਾਲ ਧਾਮ ਅਵਿਨਾਸ਼ ਚੱਡਾ ਜੀ ਦੇ ਪਰਿਵਾਰ, ਉਹਨਾਂ ਦੀ ਪੁੱਤਰ ਵਧੂ ਜੋਤੀ ਚੱਡਾ ਔਰ ਉਹਨਾਂ ਦੇ ਪਰਿਵਾਰ ਤੋਤਾ ਪਿਊਸ਼ ਚੱਡਾ ਅਤੇ ਕਿਸ਼ਨਾ ਚੱਡਾ ਪਰਿਵਾਰ ਵੱਲੋਂ ਮਾਂ ਚਿੰਤਪੁਰਨੀ ਜੀ ਦਾ ਲੰਗਰ ਲਾਇਆ ਗਿਆ ਔਰ ਇਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਸਿੱਧ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਕੇ ਪਾਵਨ ਦਰਬਾਰ ਮੇਂ ਸਪਤਾਹਿਕ ਭਜਨ ਸੰਧਿਆ ਕਾ ਆਯੋਜਨ ਕੀਆ ਗਿਆ, ਜਿਸ ਮੇਂ ਬਾਲ ਵ ਯੁਵਾ ਗਾਇਕੋਂ ਨੇ ਮਾਂ ਭਗਵਤੀ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਝੂਮਨੇ ਪਰ ਵਿਵਸ਼ ਕਰ ਦਿਆ। ਇਸ ਮੌਕੇ ਪਰ ਗਾਇਕ ਵਿਜੇ ਕੌੜਾ ਨੇ ਗਣੇਸ਼ ਵੰਦਨਾ ਕੋ ਗਾ ਕਰ ਇਸ ਭਜਨ ਸੰਧਿਆ ਕੀ ਸ਼ੁਰੂਆਤ ਕੀ, ਜਿਸ ਕੇ ਬਾਅਦ ਵੀਨੂ ਸਹਿਗਲ, ਗੋਪਾਲ ਪਾਂਡੇ, ਬਿਨੀ ਸਵਰੀਆ, ਚੰਦਰ ਕਨਿਆ ਡੋਡੀ, ਰਜੇਸ਼ ਸ਼ਰਮਾ ਔਰ ਮੀਨਾਕਸ਼ੀ ਨੇ ਮਾਂ ਭਗਵਤੀ ਕੀ ਮਹਿਮਾ ਕਾ ਗੁਣਗਾਨ ਕਰ ਉਪਸਥਿਤ ਭਕਤੋਂ ਕੋ ਮੰਤਰ ਮੁਗਧ ਕੀਆ। ਇਸ ਮੌਕੇ ਪਰ SP ਪ੍ਰਯਾਗ ਵਿਆਸ ਨੇ ਪਰਿਵਾਰ ਸਹਿਤ ਵਿਸ਼ੇਸ਼ ਰੂਪ ਸੇ ਉਪਸਥਿਤ ਹੋ ਕਰ ਮਾਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਆ। ਇਸ ਦੌਰਾਨ ਕੋਸ਼ਾਧਿਅਕਸ਼ ਪਵਿੰਦਰ ਬਹਿਲ, ਮੰਚ ਸੰਚਾਲਕ ਬਲਦੇਵ ਆਨੰਦ ਔਰ ਰਮਨ ਸ਼ਰਮਾ ਨੇ ਆਈ ਹੋਈ ਭਜਨ ਮੰਡਲੀਓ ਕੋ ਮਾਂ ਕੀ ਚੁਨਰੀ ਦੇ ਕਰ ਸਨਮਾਨਿਤ ਕੀਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਮੇਰੇ
Yeah.
हलचल की गतिविधियों पर एक नजर फिर से। सुल्तानपुर लोधी के बेबे नानकी चौक में
एक ट्रक और ट्रैक्टर में हुई भीषण टक्कर, ट्रैक्टर बुरी तरह से हुआ क्षतिग्रस्त। श्री शिव शक्ति माँ बंगलामुखी मंदिर दिदबाग नगर एक्सटेंशन जालंधर को चोर ने बनाया निशाना। 5 मिनट में 4 लाख की नकदी, 7 लाख के गहने चोरी कर हुआ फरार। अमृतसर की फ्रूट मार्केट में सरेआम गुंडागर्दी का हुआ नंगा नाच, लगभग 12 लोग हुए जख्मी। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।